प्रभु के सेवक है पास्टर उत्तमा गनोजिया जी, और जब वो परमेश्वर के वचन को लेकर खड़े होते हैं, वचन का और बाप बेटा पाप का जोदा ताड़ी से स्वागत करेंगे परमेश्वर में जी का। हालेलुया हालेलुया। आओ सी सब एक बार फिर अपनी आंख बंद करें, सब अपने हाथ उठाइए परमेश्वर के जोर से। हालेलुया, सब अपने हाथ उठाइए। हालेलुया हालेलुया हालेलुया। थैंक यू जीसस। स्वर्गीय पिता यीशु मसीह के खून का बाड़ा इस जगह से बांधते हैं, यीशु मसीह के जलाली लहू को इस जगह से पुकारते हैं। यीशु मसीह का लहू जिहड़ा हाबिल के लहू दे नालों पवित्र गल्लां करदा है, यीशु मसीह का सामर्थ दे नाल भरिया लहू जिहड़ा बंधन तोड़दा है, जुए तोड़दा है। उस पवित्र लहू की हजूरी में इस जगह खोलदा, पवित्र लहू की हजूरी ने उस जगह खोलना। स्वर्गीय पिता यीशु मसीह के नाम दे विच, यीशु मसीह के पवित्र खून की हजूरी ने उस जगह में खोलना। हालेलुया। प्रभु यीशु मसीह, जिथे तुहाडा लहू है, तुहाडे लहू का सम्मान तुहाडा आत्मा करता है, पवित्र आत्मा तुहाडे लहू के उत्ते उतरदा है। जिथे तुहाडा लहू है, जिथे तुहाडा रूह है, उत्थे तुहाडा जिउंदा कलाम उतरदा है। हालेलुया। क्योंकि यीशु मसीह दा लहू ते परमेश्वर दा जिउंदा वचन आपस च सहमति सहमति नाल काम करदे हन। हालेलुया। यीशु मसीह असीं खून दे एग्रीमेंट नूं, यीशु मसीह दे खून दे एग्रीमेंट नूं, यीशु रूह दे एग्रीमेंट, यीशु मसीह दे वचन दे एग्रीमेंट नूं जगह असीं खोलदे हां। Lord, send your angels in this place. Send your mighty angels, Lord, I pray. Dispatch your angels. Dispatch your angels, Lord. Let every thought that wanders in the minds of your people, let every thought become subject, subservient to the Lord Jesus. Lord, I lift up the blood-stained banner in this place. And I declare your name, Yahuwah Nissi. I declare your name, Yahuwah Nissi, in this place. I declare your victory, your conquest on the cross. And right in Hades in the lower parts of the earth, you crushed Satan and absolutely made him powerless. And you put him to an open spectacle. Devil, you are bound. Devil, you are bound in the name of... I declare your defeat in the name of Jesus. Devil, none of your maneuver will ever prosper. You are a defeated foe. You prowl like a roaring lion. You are not a roaring lion. But Jesus of Nazareth is the lion of the tribe of Judah. Hallelujah. The lion of the tribe of Judah. We exalt you. Tere naam nu assi uchcha karde haan. Hallelujah. Yesu tere jalali naam di kudrat nu is jagah assi kholde haan. Hallelujah. Dhanwaad Yesu Nasir. Hallelujah. Toofano ki hasti hai kya jab zinda chatan pe ho जब जिंदा चट्टान पे हो तूफानों की हस्ती है, जब जिंदा चट्टान पे हो I'm gonna hold on.
सिर्फ यीशु का नाम यीशु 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 परमेश्वर के वचन चो मैं कुछ गल्लां तुहाडे नाल सांझियां करनियां चाहना है ते मैं चाहना पूरी तवज्जो नाल परमेश्वर के कलाम नूं सुनना हालेलुया कोई पंजाबी दी बाइबल लवे मैं कुछ वचन देने ने तुसीं पढ़ने हैं पंजाबी दी बाइबल चो एक माइक दे दो एक माइक दे दो हां जी हालेलुया आजा ले लो माइक किसे नूं बाइबल पढ़न लई दो हालेलुया पढ़ो सब तो पहला पहला राज दूसरा राजा की किताब उधर तेई अध्याय हालेलुया दूसरा राजा मैं बहुत सारे वचन देने हैं ते सारे पढ़ने हैं तो सुनना परमेश्वर के वचन गौर नाल पढ़ो दूसरा राजा उधर तेई अध्याय हालेलुया दूसरा राजा तेई अध्याय उधर पांच वचन पढ़ो जल्दी नाल पढ़िए दूजा राजा तेई अध्याय पांच वचन अते उन्ने उन्ना बुत पूजक पुजारियां नू जिन्ना नू जुदा दे पाशा ने जुदा दे शहर हालेलुया अते उन्ने उन्ना बुत पूजक पुजारियां नू जिन्ना नू जुदा दे पाशा ने
ਜੂਦਾ ਦੇ ਸ਼ਹਿਰ ਦੀਆਂ ਉੱਚੀਆਂ ਥਾਵਾਂ ਤੇ ਉੱਚੀਆਂ ਥਾਵਾਂ ਤੇ ਯਰੂਸ਼ਲਮ ਦੇ ਆਲੇ ਦੁਆਲੇ ਦੀਆਂ ਥਾਵਾਂ ਵਿੱਚ ਧੂਪ ਜਗਾਉਣ ਲਈ ਠਹਿਰਾਇਆ ਸੀ ਅਤੇ ਉਹਨਾਂ ਨੂੰ ਵੀ ਜੋ ਬਾਲ ਸੂਰਜ ਚੰਦ ਘੁੰਮਣ ਵਾਲੇ ਤਾਰੇ ਅਤੇ ਆਕਾਸ਼ ਦੇ ਸਾਰੇ ਲਸ਼ਕਰ ਲਈ ਧੂਪ ਜਗਾਉਂਦੇ ਸਨ ਹਟਾ ਦਿੱਤਾ। इस जगह बाइबल च एक बहुत परमेश्वर दे प्यारे राजा दा जिक्र है जिहदा नाम है जोसाया। की नाम है राजे दा? जोसाया। एक धर्मी राजा है। बाइबल च अगर तुसी पहला राजा दी पुस्तक ते दूजा राजा दी पुस्तक पहला इतिहास ते दूजा इतिहास पढ़ोगे ते तुसी पाओगे कि सुलेमान दे पाप दे कारण इजराइल के राज नूं परमेश्वर ने दो हिस्सों में वंड दिता क्योंकि सुलेमान ने परमेश्वर की आज्ञा के विरुद्ध बहुत घनघोर पाप किए ते परमेश्वर ने पाप के दंड के रूप से उहदे राज नूं दो हिस्सों में वंड दिता। उहदे बाद इसराइल के जिहड़े राजा पैदा हुए सुलेमान के बाद उन्हां विचों जोसाया एक राजा है ते एक हिजकिया जिहड़े परमेश्वर के राहां से चले ने। बाकी 42 कुल राजा हुए ने। अगर इतिहास की पुस्तक राजे की पुस्तक न पढ़ोगे इजराइल के उत्तरी हिस्से से जिन्हों इजराइल कहने दक्षणी हिस्से जिन्हों यहूदा कहने उत्तरी हिस्से च 10 गोत्र वसते सन दक्षणी हिस्से च 2 गोत्र वसते सन। इजराइल के राजिया ने परमेश्वर के विरुद्ध एक पीढ़ी के बाद दूजी पीढ़ी के बाद तीजी पीढ़ी ने घनघोर पाप किए। इत्थे लिखा है वह आकाश के तारिया की पूजा करते सन वह बाल देवता की अशेरा की पूजा करते सन वह कई होर देवतियां की पूजा करते सन। लेकिन मैं तुहानू दसदा इजराइल के सब नालों गंभीर पाप जिहड़े सन वह बाल की पूजा करते सन ते अशेरा की। यह बाल ते अशेरा कौन सन? अगर तुसी इतिहास पढ़ोगे तो बाल ते अशेरा कौन ने? सुमेरी लोगों की जिहड़ी संस्कृति सी जिहदे विचों परमेश्वर ने इब्राहिम नूं आवाज मार के कढ़िया वह लोग आनू उन्हों का एक देवता सी आनू ते आनू दी तीमी ते ओ उन्हों बाल ते अशेरा दे नां नाल जानदे सन। किहदे नां नाल? ओ समझदे सन कि परमेश्वर रब दा नां बाल है ते ओदी पत्नी दा नां अशेरा है। ते ओ अगर तुसी यूग्रेटिक पुस्तकां ने जिहड़ियां इतिहासकारां ने पुरातत्व विज्ञानियां ने कढ़ियां ने थल्लों जमीन दे उत्तों जिहड़े शिलालेख मिले ने यूग्रेटिक जिहड़े लोग सन ओ एल उस देवते का नाम मानते सन। एल है जिन्हें आकाश से पृथ्वी नूं साजिया है ते एल दी तीवी प्राचीन समयां दे विच अगर बचन नूं गौर ना पढ़ोगे पुरुष के प्रजनन अंग ते तीवी के प्रजनन अंग दोनों की पूजा की जाती सी। साढ़े देश दे विच भी है ना पूजा होंदी लिंग दी ते ओ एक इस्त्री का शरीर का हिस्सा है ते दूसरा पुरुष के। प्राचीन कालां च इहनूं फर्टिलिटी गॉड कहिंदे ने। इह देवते इह लोग मानदे सन कि मीह इह वरांदे ने इह धरती दे उत्ते फसल इह देवते पैदा करदे ने ते कुख दे विच फाड़े देवते लांदे ने ते इह गैर कौमां दे लोग फर्टिलिटी देवी देवतियां दी पूजा करदे सन जिहड़े प्रजनन शक्ति दिंदे सन ते उहनां आकारां दी उहनां सूरतां दी पूजा करदे सन ते तीसरी पूजा करदे सन आकाश दे तारिआं दी। इजराइल नूं परमेश्वर ने संसार की दलदल दे विचों वखरा कीता न्यारा कीता। इजराइल दा पिता सी इब्राहिम इसाक याकूब। परमेश्वर ने 11 अध्याय अगर उत्पत्ति पुस्तक पढ़ोगे उस वेले वो बाबुल दा बुरज बुला रहे सन ते उन्हां दा अगवा सी निमरोद। की नाम सी उहदा? निमरोद। निमरोद उहदा नाम सी। बाइबल च लिखिया है अगर असी पढ़ांगे उत्पत्ति पुस्तक 10 अध्याय 5 ते 6 वचन उत्थे लिखिया है निमरोद यहोवा दे मोहरे बहुत वड्डा शिकारी सी। लेकिन अगर उस वचन नूं तुसी असली हिब्रू टेक्स्ट पढ़ोगे मैं असली ये बाइबल दे असली अनुवाद पढ़दा मैं ओरिजिनल हिब्रू ग्रीक लैटिन उन्हां दा अध्ययन करदा है उन्हां दा मैं मैनूं 30 साल हो गए ने सेवा करदे नूं ते 25 साल तो पूरी दुनिया च मैं घूमदा है ते मैं विदेश च PhD अमेरिका च पढ़ के कीती PhD पैसे दे के नहीं खरीदी मैं पढ़िया यूनिवर्सिटी च ते PhD कीती। इह बाइबल दी असली भाषावां दा अध्ययन करदा मैं असली भाषा दे विच लिखिया है निमरोद जिहड़ा सी उहने अपने शरीर दे नाल कुछ इस तरह दा काम कीता कि वह अद्धा मनुख रह गया ते अद्धा नफलीम बन गया अर्थात बदरू
ਦਾ ਜੀਨਸ ਉਹਨੇ ਆਪਣੇ ਅੰਦਰ ਪਾ ਲਿਆ। ਜਿਹੜੇ ਉਤਪਤੀ ਪੁਸਤਕ 6 ਅਧਿਆਏ ਦੇ ਅੰਦਰ ਦੈਂਤ ਨੇ, ਉਤਪਤੀ ਪੁਸਤਕ 6 ਅਧਿਆਏ ਦੇ ਅੰਦਰ ਜਿਹਨਾਂ ਨੂੰ ਨਫਲੀਮ ਕਿਹਾ ਗਿਆ, ਦੈਂਤ ਕਿਹਾ ਗਿਆ, ਗਿਬਰੀਮ ਕਿਹਾ ਗਿਆ ਅਸਲੀ ਭਾਸ਼ਾ 'ਚ, ਜਿਹੜੇ ਵੱਡੇ ਵੱਡੇ ਦਾਨਵ ਸਨ, ਤੇ ਨਿਮਰੋਧ ਤੋਂ ਉਹ ਪੂਜਾ ਪੱਧਤੀ ਸ਼ੁਰੂ ਹੋਈ। ਨਿਮਰੋਧ ਦੀ ਤੀਵੀਂ ਦਾ ਨਾਂ ਸੀ ਸੈਮੇਰਾਮਿਸ, ਤੇ ਉਹ ਅਸਲ ਦੇ ਵਿੱਚ ਉਹਦੇ ਪਿਤਾ ਦੀ, ਉਹਦੀ ਮਾਤਾ ਵੀ ਲੱਗਦੀ ਸੀ, ਉਹਦੇ ਪਿਓ ਦੀ ਰਖੇਲ ਸੀ, ਤੇ ਉਹਨੇ ਉਹਦੇ ਨਾਲ ਹੀ ਸ਼ਾਦੀ ਕੀਤੀ ਤੇ ਉਹਨਾਂ ਦੇ ਬੇਟਾ ਜੰਮਿਆ ਜਿਹਦਾ ਨਾਂ ਸੀ ਤਮੂਜ਼। ਕੀ ਨਾਂ ਸੀ? ਤਮੂਜ਼। ਜਿਹਨੂੰ ਮਾਰ ਦਿੱਤਾ ਸੂਰ ਨੇ, ਤੇ ਫਿਰ ਉਹ 40 ਦਿਨਾਂ ਦੇ ਬਾਅਦ ਜੀ ਉੱਠਿਆ। ਸੈਮੇਰਾਮਿਸ ਉਹਦੇ ਲਈ ਸਿਆਪਾ ਕਰਦੀ ਸੀ। ਇਹ ਸ਼ੈਤਾਨੀ ਪੂਜਾ ਪੱਧਤੀਆਂ ਆਪਾਂ ਜੇ ਪੜਾਂਗੇ ਇਜ਼ੀਕੀਅਲ ਨਬੀ ਦੀ ਕਿਤਾਬ ਤੇ ਜਰਮੀਆ ਨਬੀ ਦੀ ਕਿਤਾਬ, ਹੈਕਲ ਦੇ ਅੰਦਰ ਇਸਰਾਇਲੀ ਲੋਕ ਤਮੂਜ਼ ਦੀ ਪੂਜਾ ਕਰਦੇ ਸਨ, ਤੇ ਸੂਰਜ ਦੇਵਤੇ ਵੱਲ, ਯਹੋਵਾ ਦੇ ਜਿਹੜੇ ਲਾਵੀ ਸਨ, ਸੂਰਜ ਦੇਵਤਾ ਵੱਲ ਮੂੰਹ ਕਰਕੇ ਸੂਰਜ ਦੇਵਤਾ ਦੀ ਪੂਜਾ ਕਰ ਰਹੇ ਸਨ। ਤੇ ਇਜ਼ੀਕੀਅਲ ਨਬੀ ਜਿਸ ਵੇਲੇ ਅਸੀਰੀ 'ਚ ਚਲਾ ਗਿਆ, ਅਸੀਰੀ ਦੇ ਵਿੱਚ ਇਜ਼ੀਕੀਅਲ ਨਬੀ ਕਬਾਰ ਯਹੋਵਾ ਪਰਮੇਸ਼ਵਰ ਨੂੰ ਪ੍ਰਸ਼ਨ ਕਰਦਾ ਹੈ ਕਿ ਹੇ ਪਰਮੇਸ਼ਵਰ, ਤੂੰ ਤੇ ਐਦ ਦੇ ਸੰਦੂਕ ਦੇ ਉੱਤੇ ਵਿਰਾਜਮਾਨ ਸੀ, ਤੂੰ ਕਰੂਬਾਂ ਦੇ ਉੱਤੇ ਵਿਰਾਜਮਾਨ ਹੁੰਦਾ ਹੈ, ਇਹ ਹੈਕਲ ਤੂੰ ਸਾਡੇ ਪੁਰਖੇ ਸੁਲੇਮਾਨ ਨੂੰ ਦਿੱਤੀ, ਤੇ ਤੂੰ ਵਾਚਾ ਬੰਨੀ ਸੀ ਕਿ ਤੇਰੀ ਅੱਖ ਇਸ ਹੈਕਲ ਦੇ ਉੱਤੇ ਲੱਗੀ ਰਹੇਗੀ, ਤੇਰੀ ਹਜ਼ੂਰੀ ਇਸ ਸ਼ਹਿਰ ਨੂੰ ਛੱਡੇਗੀ ਨਹੀਂ, ਯਰੂਸ਼ਲਮ ਤੇਰੀ ਵਾਚਾ ਦਾ ਸ਼ਹਿਰ ਸੀ। ਪਰ ਹੇ ਪਰਮੇਸ਼ਵਰ, ਨਬੂਕਦਨਸਰ ਜਿਹਾ ਕਸਦੀ ਬੰਦਾ, ਬਾਬੁਲ ਦਾ ਰਾਜਾ, ਕਿਸ ਤਰ੍ਹਾਂ ਤੇਰੀ ਪਵਿੱਤਰ ਹੈਕਲ ਨੂੰ ਲੁੱਟ ਕੇ ਲੈ ਗਿਆ? ਤੇ ਫਿਰ ਪਰਮੇਸ਼ਵਰ ਦੇ ਰੂਹ ਨੇ, ਇਜ਼ੀਕੀਅਲ ਨਬੀ ਦੀ ਪੁਸਤਕ 4-5 ਦੇ ਆਏ ਪੜ੍ਹੋ, ਉੱਥੇ ਲਿਖਿਆ ਪਾਕ ਰੂਹ ਇਜ਼ੀਕੀਅਲ ਨੂੰ ਇੱਥੋਂ ਦੀ ਉਹਦੇ 12 ਤੋਂ ਇਸ ਤਰ੍ਹਾਂ ਫੜਿਆ ਪਵਿੱਤਰ ਆਤਮਾ ਨੇ, ਤੇ ਹਵਾ ਦੇ ਵਿੱਚ ਉਡਾ ਕੇ ਪਵਿੱਤਰ ਆਤਮਾ ਇਰਾਕ ਤੋਂ, ਬੈਬਲੋਨ ਦਾ ਮਤਲਬ ਹੈ ਇਰਾਕ, 700 ਮੀਲ ਇਜ਼ਰਾਇਲ ਉੱਥੋਂ ਪਵਿੱਤਰ ਆਤਮਾ ਇਜ਼ੀਕੀਅਲ ਨੂੰ ਉਡਾ ਕੇ ਲੈ ਆਇਆ। ਤੇ ਪਵਿੱਤਰ ਆਤਮਾ ਇਜ਼ੀਕੀਅਲ ਨੂੰ ਕੀ ਕਹਿੰਦਾ ਹੈ? ਇੱਕ ਸੁਰਾਖ ਕੱਢ ਕੇ ਨਾ ਕੰਧ ਦੇ ਵਿੱਚ ਯਰੂਸ਼ਲਮ ਦੀ ਹੈਕਲ 'ਚ ਉਹਦੇ ਅੰਦਰ ਦੇਖ, ਉਹ ਸੁਰਾਖ ਦੇ ਵਿੱਚੋਂ ਦੀ ਦੇਖਦਾ ਹੈ, ਤੇ ਯਰੂਸ਼ਲਮ ਦੀ ਹੈਕਲ ਦੀ ਕੰਧ ਦੇ ਉੱਤੇ ਗੰਦੀਆਂ ਤਸਵੀਰਾਂ ਬਣੀਆਂ, ਘਿਣਾਉਣੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਬਣੀਆਂ, ਤੇ ਅੰਦਰ ਜਿਹੜੇ ਜਨਾਨੀਆਂ ਤੇ ਬੰਦੇ ਨੇ ਉਹ ਘਿਣਾਉਣੇ ਦੇਵਤਿਆਂ ਦੇ ਅੱਗੇ ਧੂਫ ਤਿਖਾ ਰਹੇ ਨੇ। ਤੇ ਯਹੋਵਾ ਦਾ ਰੂਹ ਉਹਨੂੰ ਕਹਿੰਦਾ ਹੈ, ਤੂੰ ਇਹਦੇ ਨਾਲੋਂ ਵੀ ਗੰਦੇ ਕੰਮ ਹੋਰ ਦੇਖੇ। ਫਿਰ ਉਹ ਅੰਦਰ ਜਾਂਦਾ ਹੈ ਹੈਕਲ ਦੇ, ਤੇ ਹੈਕਲ ਦੇ ਅੰਦਰ ਜਾ ਕੇ ਦੇਖਦਾ ਹੈ ਕਿ ਤੀਵੀਆਂ ਤਮੂਜ਼ ਦੇ ਲਈ ਸਿਆਪਾ ਕਰ ਰਹੀ ਹੈ। ਫਿਰ ਉਹ ਦੇਖਦਾ ਹੈ ਕਿ ਯਹੋਵਾ ਦੇ ਯਾਜਕ ਪੂਰਬ ਦੇ ਵੱਲ ਮੂੰਹ ਕਰਕੇ ਸੂਰਜ ਦੇਵਤਾ ਨੂੰ ਧੂਫ ਤਿਖਾ ਰਹੇ। ਇਜ਼ਰਾਇਲ ਕੀ ਕਰਦਾ ਸੀ? ਸ਼ੈਤਾਨੀ ਦੇਵੀ ਦੇਵਤਿਆਂ ਦੀ ਪੂਜਾ ਤੇ ਉਪਾਸਨਾ ਕਰਦਾ ਸੀ, ਬਾਰ ਬਾਰ ਇਹ ਕੰਮ ਦੇ ਵਿੱਚ ਗਿਰਦਾ ਸੀ। ਕੁਝ ਹੋਰ ਪੜੋ, ਇਹ ਰਾਜਾ ਨੇ, ਇੱਕ ਧਰਮੀ ਰਾਜਾ ਹੈ, ਇਹਨੇ ਸਾਰੀਆਂ ਜਗ੍ਹਾਵਾਂ ਤੋੜ ਦਿੱਤੀਆਂ ਜਿੱਥੇ ਕੀ ਹੁੰਦਾ ਸੀ, ਜਿੱਥੇ ਬਾਲ ਦੀ ਤੇ ਅਸ਼ੇਰਾ ਦੀ ਪੂਜਾ ਹੁੰਦੀ ਸੀ। ਇਹ ਪੂਰੀ ਦੁਨੀਆਂ ਦੇ ਵਿੱਚ ਇਹੀ ਪੂਜਾ ਪੱਧਤੀ ਹੈ, ਪੂਰੀ ਦੁਨੀਆਂ 'ਚ, ਸਿਰਫ ਨਾਂ ਬਦਲੇ ਗਏ ਨੇ, ਸਮਝ ਰਹੇ ਜੇ? ਸਾਡੇ ਦੇਸ਼ ਦੇ ਵਿੱਚ ਵੀ ਨਹੀਂ ਉਹ, ਪਰ ਉਹਨਾਂ ਦਾ ਨਾਂ ਕੋਈ ਹੋਰ ਰੱਖ ਦਿੱਤਾ ਗਿਆ ਹੈ। ਇਹ ਕਿੱਥੋਂ ਨਿਕਲੀ ਪੂਜਾ ਪੱਧਤੀ? ਇਹ ਬਾਬੁਲ ਦੀ ਨਗਰੀ ਤੋਂ ਨਿਕਲੀ ਹੈ। ਬਾਬੁਲ ਦਾ ਜਿਹੜਾ ਬੁਰਜ ਬਣਾ ਰਹੇ ਸਨ, ਬਾਬੁਲ ਦੇ ਬੁਰਜ ਦੇ ਸਮੇਂ ਤੇ ਹੀ ਸਾਰੀ ਧਰਤੀ ਦੇ ਉੱਤੇ ਪਲੀਤਗੀ, ਗੰਦਗੀ ਤੇ ਹਰ ਤਰ੍ਹਾਂ ਦੇ ਸ਼ੈਤਾਨੀ ਜਾਦੂਗਰੀ ਦੇ ਕੰਮ ਬਾਬੁਲ ਤੋਂ ਪੈਦਾ ਹੋਏ ਨੇ। ਇਸ ਲਈ ਪ੍ਰਕਾਸ਼ ਦੀ ਪੋਥੀ ਵਿੱਚ ਪਰਮੇਸ਼ਵਰ ਦਾ ਆਤਮਾ 9 ਵਾਰੀ ਕਹਿੰਦਾ ਹੈ, ਕੀ ਕਹਿੰਦਾ ਹੈ? ਬਾਬੁਲ ਦੀ ਨਗਰੀ ਦੇ ਬਾਰੇ, ਬਾਬੁਲ ਦੀ ਉਹ ਵੇਸ਼ਿਆ ਕੰਜਰੀ ਲਿਖਿਆ ਹੈ, ਉਹ ਜੰਤੂ ਦੇ ਉੱਤੇ ਬੈਠੀ ਹੈ ਤੇ ਉਹਦੇ ਹੱਥ ਦੇ ਵਿੱਚ ਕੀ ਹੈ? ਮੈਂ ਦਾ ਪਿਆਲਾ ਹੈ, ਤੇ ਉਹਦੀ ਮੈਂ ਧਰਤੀ ਦੇ ਸਾਰੇ ਰਾਜਿਆਂ ਨੇ ਪੀਤੀ ਹੈ। ਉਹ ਬਾਬੁਲ ਦੀ ਨਗਰੀ ਦੇ ਬਾਰੇ ਪ੍ਰਕਾਸ਼ ਦੀ ਪੁੱਤ 'ਚ ਲਿਖਿਆ ਹੈ, ਹਾਏ ਬਾਬੁਲ ਦੀ ਨਗਰੀ ਡਿੱਗ ਗਈ, ਹਾਏ ਬਾਬੁਲ ਦੀ ਨਗਰੀ ਡਿੱਗ ਗਈ। ਆਖਰੀ ਜਿੱਤ ਲੇਲਾ ਯਿਸੂ ਮਸੀਹ ਜਦੋਂ ਆਏਗਾ, ਲੇਲਾ ਆਖਰੀ ਜਿੱਤ ਕਿਹਦੇ ਉੱਤੇ ਪਾਏਗਾ? ਆਖਰੀ ਜਿੱਤ ਪਾਏਗਾ ਬਾਬੁਲ ਦੀ ਨਗਰੀ ਦੇ ਉੱਤੇ, ਕਿਉਂਕਿ ਬਾਬੁਲ ਇਹ ਪੂਰੀ ਦੁਨੀਆਂ ਦੇ ਵਿੱਚ ਸ਼ੈਤਾਨੀ ਪੂਜਾ ਦਾ ਜਿਹੜਾ ਸਿਸਟਮ ਹੈ, ਜਿਹਦੇ ਲਈ ਲਿਖਿਆ ਹੈ ਦੂਸਰਾ ਕੋਰਿੰਥੀਆਂ 4:4 'ਚ ਕਿ ਜਿਹਦੇ ਵਿੱਚ ਸੰਸਾਰ ਦੇ ਹਾਕਮ ਨੇ ਅਰਥਾਤ ਸ਼ੈਤਾਨ ਨੇ ਲੋਕਾਂ ਦੀ ਅੱਖਾਂ ਨੂੰ ਕੀ ਕੀਤਾ ਹੈ? ਅੰਨਾ ਕੀਤਾ ਹੈ। ਮਤੇ ਮਸੀਹ ਜੋ ਪਰਮੇਸ਼ਵਰ ਦੀ ਜੋਤੀ ਹੈ, ਉਹਦਾ ਤੇਜ ਲੋਕਾਂ ਦੇ ਉੱਤੇ ਨਾ ਚਮਕੇ। ਸ਼ੈਤਾਨ ਨੇ ਲੋਕਾਂ ਨੂੰ ਮਸੀਹ ਦੇ ਤੇਜ ਤੋਂ ਵੰਚਿਤ ਕੀਤਾ, ਮਸੀਹ ਦੇ ਜਲਾਲ ਤੋਂ, ਮਸੀਹ ਦੀ ਰੋਸ਼ਨੀ ਤੋਂ ਵੰਚਿਤ ਕੀਤਾ ਹੈ, ਕਿਤੇ ਇਉਂ ਨਾ ਹੋਏ ਕਿ ਮਨੁੱਖ ਦੇ ਅੰਦਰ ਇਹ ਜੋਤੀ ਹੈ ਯਿਸੂ ਮਸੀਹ ਦੀ ਅੰਜੀਲ, ਇਹ ਉਹਨਾਂ ਦੇ ਦਿਲ ਵਿੱਚ ਨਾ ਚਮਕੇ। ਤੇ ਵਚਨ 'ਚ ਲਿਖਿਆ ਹੈ ਇਜ਼ਰਾਇਲ ਦੇ ਵਿੱਚ ਰਾਜੇ ਹੁੰਦੇ ਸਨ। ਇੱਕ ਪੜ੍ਹੋ ਇੱਕ ਵਚਨ ਹੋਰ, ਦੂਸਰਾ ਰਾਜਾ 21:3 ਪੜ੍ਹੋ ਜਲਦੀ ਨਾਲ, ਦੂਸਰਾ ਰਾਜਾ 21:3, ਦੂਸਰਾ ਰਾਜਾ 21 ਦੇ ਆਇਓ ਦਾ 3 ਵਚਨ। ਉਸਨੇ ਉਹਨਾਂ ਉੱਚੀਆਂ ਥਾਵਾਂ ਨੂੰ ਫਿਰ ਬਣਾ ਲਿਆ, ਫਿਰ ਬਣਾਇਆ
ਜਿਨ੍ਹਾਂ ਨੂੰ ਉਸਦੇ ਪਿਓ ਹਿਜ਼ਕੀਆ ਨੇ ਢਾਹਤਾ ਸੀ, ਜਿਹਨੂੰ ਹਿਜ਼ਕੀਆ ਨੇ ਢਾਇਆ, ਜਿਹਨੂੰ ਜੁਸਾਇਆ ਨੇ ਢਾਇਆ। ਇੱਕ ਦੁਸ਼ਟ ਰਾਜਾ ਹੋਰ ਪੈਦਾ ਹੋਇਆ, ਇਹਦਾ ਨਾਂ ਹੈ ਮਨੱਸੇ। ਇਹਨੇ ਮੁੜ ਕੇ ਇਜ਼ਰਾਇਲ ਦੇ ਵਿੱਚ ਬਾਲਾਂ ਦੀ ਪੂਜਾ, ਬਾਲ ਇੱਕ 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 ਟਰਮ ਹੈ ਦੇਵਤਿਆਂ ਦੇ ਲਈ। ਇਹ ਪੂਰੀ ਦੁਨੀਆਂ 'ਚ ਬਾਲ ਨੇ, ਉਹਨਾਂ ਦੇ ਨਾਂ ਵੱਖਰੇ ਵੱਖਰੇ ਹੋ ਸਕਦੇ ਨੇ। ਬਾਲ ਪੁਰਸ਼ ਅਤੇ ਅਸ਼ੇਰਾ ਤੀਵੀ, ਦੇਵੀ ਦੀ ਅਤੇ ਦੇਵਤੇ ਦੀ ਜਿਹੜੀ ਪੂਜਾ ਹੈ ਉਹ ਫਰਟੀਲਿਟੀ ਕਲਟ ਦੀ, ਪੁਰਸ਼ ਦੇ ਪ੍ਰਜਨਨ ਅੰਗ ਦੀ ਅਤੇ ਤੀਵੀ ਦੇ ਪ੍ਰਜਨਨ ਅੰਗ ਦੀ ਪੂਜਾ। ਇਹ ਪੂਰੇ ਵਿਸ਼ਵ ਦੇ ਵਿੱਚ ਕੀਤੀ ਜਾਂਦੀ ਹੈ। ਕਿਸੇ ਵੀ ਦੇਸ਼ ਦੀ ਸੰਸਕ੍ਰਿਤੀ ਦਾ ਅਧਿਐਨ ਕਰੋ, ਤੁਹਾਨੂੰ ਇਹ ਸ਼ੈਤਾਨੀ ਪੂਜਾ ਉੱਥੇ ਮਿਲੇਗੀ। ਅਤੇ ਤੀਜੀ, ਆਕਾਸ਼ ਦੇ ਤਾਰਿਆਂ ਦੀ ਪੂਜਾ। ਪੜ੍ਹੋ ਕੀ ਲਿਖਿਆ ਅੱਗੇ, ਪੂਰਾ ਪ੍ਰਸ਼ਨ ਪੜ੍ਹੋ। ਅਤੇ ਬਾਲ ਦੀਆਂ ਜਵੇਦੀਆਂ ਬਣਾਈਆਂ ਅਤੇ ਟੁੰਡ ਬਣਾਏ। ਟੁੰਡ ਕਿਹਨੂੰ ਕਿਹਾ ਗਿਆ ਹੈ? ਅਸ਼ੇਰਾ ਦੇਵੀ ਦੀ ਜਗ੍ਹਾ ਨੂੰ ਟੁੰਡ ਕਿਹਾ ਜਾਂਦਾ, ਜਿਹਦੀ ਪੂਜਾ ਦਰਖਤ ਦੇ ਥੱਲੇ ਕੀਤੀ ਜਾਂਦੀ ਸੀ। ਤੁਸੀਂ ਵੇਖਿਆ ਸਾਡੇ ਦੇਸ਼ 'ਚ ਵੀ ਲੋਕ ਦਰਖਤਾਂ ਨੂੰ ਧਾਗੇ ਬੰਨਦੇ ਨੇ। ਉਹਨੂੰ ਜਗਤ ਦਾ ਹਾਕਮ ਕਿਹਾ ਗਿਆ। ਇਹ ਸੰਸਾਰ ਦਾ ਕੌਣ? ਇਹ ਸੰਸਾਰ ਦਾ ਜਿਹੜਾ ਸਿਸਟਮ ਹੈ ਇਹ ਦੁਨੀਆ ਬਾਬਲ ਦੀ ਨਗਰੀ ਦਾ। ਇਸ ਲਈ ਪ੍ਰਭੂ ਯਸੂ ਕਹਿੰਦਾ ਹੈ ਆਪਣੇ ਲੋਕਾਂ ਨੂੰ, ਤੁਸੀਂ ਸੰਸਾਰ ਦੇ ਵਿੱਚ ਤੇ ਹੋ ਪਰ ਤੁਸੀਂ ਸੰਸਾਰ ਦੇ ਨਹੀਂ ਹੋ। ਹਾਲੇਲੂਇਆ! ਸਾਨੂੰ ਸੰਸਾਰ ਦੇ ਵਿੱਚੋਂ ਪਰਮੇਸ਼ਰ ਨੇ ਆਪਣੇ ਲਈ ਚੁਣ ਕੇ ਵੱਖ ਕੀਤਾ ਹੈ। ਤੁਹਾਨੂੰ ਪਤਾ ਹੈ ਕਲੀਸੀਆ, ਜਿਹਨੂੰ ਆਪਾਂ ਕਲੀਸੀਆ ਕਹਿੰਦੇ ਹਾਂ, ਇਹ ਅਸਲੀ ਸ਼ਬਦ ਹੈ ਐਕਲੇਸੀਆ। ਐਕ ਦਾ ਮਤਲਬ ਬਾਹਰ ਕਰਨਾ, ਲੈਸੀਆ ਵਿੱਚੋਂ ਦੀ ਬਾਹਰ ਕੱਢਿਆ। ਯਹੋਵਾ ਪਰਮੇਸ਼ਰ ਨੇ ਆਪਣੇ ਪੁੱਤਰ ਯਿਸੂ ਮਸੀਹ ਦੇ ਲਹੂ ਦਾ ਮੁੱਲ ਤਾਰ ਕੇ ਸਾਨੂੰ ਜਗਤ ਦੇ ਚਿੱਕੜ ਦੇ ਵਿੱਚੋਂ ਤੇ ਪਾਪ ਦੀ ਗੰਦਗੀ ਚੋਂ ਬਾਹਰ ਕੱਢਿਆ ਤੇ ਸਾਨੂੰ ਪਹਾੜ ਦੇ ਉੱਤੇ ਵਸਿਆ ਨਗਰ ਬਣਾਇਆ, ਤਾਂ ਕਿ ਸਾਡੀ ਰੋਸ਼ਨੀ ਦੇ ਨਾਲ ਸਾਡੇ ਚੁਗਰਦੇ ਦੇ ਵਿੱਚ ਚਾਨਣ ਫੈਲੇ। ਹਾਲੇਲੂਇਆ! ਲੇਕਿਨ ਇਸਰਾਇਲ 'ਚ ਦੁਸ਼ਟ ਰਾਜੇ ਆਉਂਦੇ ਗਏ, ਉਹ ਮੁੜ ਮੁੜ ਕੇ ਉਹ ਸ਼ੈਤਾਨੀ ਕੰਮ ਵੱਲ ਇਸਰਾਇਲ ਨੂੰ ਪ੍ਰੇਰਦੇ ਰਹੇ। ਮਨੱਸੇ ਨੇ ਦੋ ਸੋਨੇ ਦੇ ਬਛੜੇ ਬਣਾਏ, ਇੱਕ ਦਾਨ 'ਚ ਤੇ ਇੱਕ ਬੇਰਸ਼ੇਬਾ 'ਚ। ਦਾਨ ਇਸਰਾਇਲ ਦਾ ਸਭ ਤੋਂ ਉੱਤਰੀ ਹਿੱਸਾ ਤੇ ਬੇਰਸ਼ੇਬਾ ਸਭ ਤੋਂ ਦੱਖਣੀ ਹਿੱਸਾ। ਉਹਨੇ ਪੂਰੇ ਇਸਰਾਇਲ ਦੇ ਵਿੱਚ ਸ਼ੈਤਾਨਾਂ ਦੀ, ਬਾਲੀਮਾਂ ਦੀ ਤੇ ਅਸ਼ੇਰਾ ਦੀ ਪੂਜਾ ਕਰਾਈ ਤੇ ਆਕਾਸ਼ ਦੇ ਗਣਾਂ ਦੀ ਪੂਜਾ ਕਰਵਾਈ। ਤੇ ਯਹੋਵਾ ਪਰਮੇਸ਼ਰ ਨੇ ਇਸਰਾਇਲ ਨੂੰ ਕੀ ਕੀਤਾ? ਤਿਆਗ ਦਿੱਤਾ। ਪੜ੍ਹੋ ਜਿਰਮੀਆ ਨਬੀ ਦੀ ਪੁਸਤਕ 'ਚ ਆਓ, ਜਲਦੀ ਨਾਲ ਜਿਰਮੀਆ ਨਬੀ ਦੀ ਪੁਸਤਕ, ਜਿਰਮੀਆ ਦੀ ਪੁਸਤਕ ਕੱਢੋ ਜਲਦੀ ਨਾਲ। ਜਿਰਮੀਆ ਨਬੀ ਦੀ ਪੁਸਤਕ ਉਹਦਾ ਪਹਿਲਾਂ 8 ਅਧਿਆਏ 'ਚ ਆਓ। ਜਿਰਮੀਆ ਦੀ ਪੁਸਤਕ 8 ਅਧਿਆਏ। ਹਾਲੇਲੂਇਆ! ਹਾਲੇਲੂਇਆ! ਜਿਰਮੀਆ ਪਹਿਲਾਂ ਤੁਸੀਂ 7 ਤੋਂ ਪੜ੍ਹੋ, 7 ਅਧਿਆਏ 'ਚ ਆਓ। ਪਹਿਲਾਂ ਜਿਰਮੀਆ 7 ਅਧਿਆਏ ਉਹਦੇ ਪਹਿਲੇ ਵਚਨ ਤੋਂ ਪੜ੍ਹੋ। ਹਾਲੇਲੂਇਆ! ਤੁਹਾਨੂੰ ਪਤਾ ਨਬੀ ਕੌਣ ਹੁੰਦੇ ਸਨ? ਨਬੀ ਉਹ ਹੁੰਦੇ ਸਨ ਜਿਨ੍ਹਾਂ ਦੇ ਕੋਲ ਸਵਰਗ ਤੋਂ ਯਹੋਵਾ ਦਾ ਕਲਾਮ ਉਤਰਦਾ ਸੀ। ਹਾਲੇਲੂਇਆ! ਨਬੀ ਉਹਨਾਂ ਨੂੰ ਕਿਹਾ ਜਾਂਦਾ ਸੀ ਜਿਨ੍ਹਾਂ ਦੇ ਕੋਲ ਕੀ ਆਉਂਦਾ ਸੀ? ਸਵਰਗ ਤੋਂ ਯਹੋਵਾ ਦੀ ਜ਼ਿੰਦਾ ਬਾਣੀ, ਉਹ ਨਬੀ ਹੁੰਦੇ ਨੇ। ਨਬੀ ਜਿਹੜਾ ਹਿਬਰੂ ਦਾ ਵਰਡ ਹੈ, ਜਾਂ ਰੋਏ ਹਿਬਰੂ ਦਾ ਜਿਹੜਾ ਵਰਡ ਹੈ, ਉਹਦਾ ਮਤਲਬ ਇਹ ਜਿਹੜਾ ਰੂਹ ਦੀ ਦੁਨੀਆ ਦੇ ਵਿੱਚ ਦੇਖ ਸਕਦਾ ਹੈ ਤੇ ਜਿਹਦੇ ਕੋਲ ਸਵਰਗ ਤੋਂ ਕਲਾਮ, ਉਹਨੂੰ ਨਬੀ ਕਿਹਾ ਜਾਂਦਾ। ਨਬੀ ਉਹ ਨਹੀਂ ਹੈ ਜਿੱਦਾਂ ਅੱਜ ਕੱਲ੍ਹ ਦੇ ਨਬੀ ਨੇ, ਪੀਲੇ ਸੂਟ ਵਾਲੀ ਭੈਣ ਖੜੀ ਹੋ ਜਾ ਤੇਰਾ ਲੱਕ ਦੁਖਦਾ ਹੈ, ਇਹ ਨਬੀ ਨਹੀਂ ਹੈ। ਸਮਝ ਰਹੇ ਜੀ? ਇਹ ਯਹੋਵਾ ਦੀ ਨਬੂਵਤ ਦਾ ਰੂਹ ਨਹੀਂ। ਕੱਲ ਦੇ ਨਬੀ ਨੇ ਨਾ, ਤੇਰੇ ਘਰ ਮੈਂ ਆ ਰਹਾ ਹੂੰ, ਕਾਲੇ ਰੰਗ ਕਾ ਗੇਟ ਹੈ, ਫਲਾਣਾ ਹੈ, ਢਿਮਕਾ ਹੈ, ਇਹ ਨਬੀ ਨਹੀਂ ਹੈ। ਇਹ ਨਬੀ ਦੇ ਨਾਂ ਤੇ ਸਭ ਨਾਲ ਵੱਡਾ ਫਰੋਡ ਜਿਹੜਾ ਚੱਲ ਰਿਹਾ ਇਸ ਵੇਲੇ। ਸਭ ਤੋਂ ਤਿੰਨ ਸੂਰਤ 'ਚ ਨਬੀ ਪੈਦਾ ਹੁੰਦਾ ਹੈ। ਇੱਕ ਨਬੀ ਉਹ ਹੁੰਦਾ ਹੈ ਜਿਰਮੀਆ ਨੂੰ ਕੀ ਕਹਿੰਦਾ ਯਹੋਵਾ ਪਰਮੇਸ਼ਵਰ? ਬਾਈਬਲ 'ਚ ਤੁਸੀਂ ਸਾਰੇ ਨਬੀਆਂ ਦੇ ਲਈ ਪੜ੍ਹੋ, ਜਿੰਨੇ ਨਬੀ ਨੇ, ਮੂਸਾ ਤੋਂ ਸ਼ੁਰੂ ਹੋ ਜਾਓ, ਜਿਹਨੂੰ ਯਹੋਵਾ ਪਰਮੇਸ਼ਵਰ ਬੁਲਾਉਂਦਾ ਸੀ ਨਾ ਕਿ ਮੇਰਾ ਕੰਮ ਕਰ, ਉਹ ਪਰਮੇਸ਼ਵਰ ਨੂੰ ਕਹਿੰਦਾ ਸੀ ਮੈਂ ਇਹਦੇ ਲਾਇਕ ਨਹੀਂ, ਜੇ ਮੈਨੂੰ ਛੱਡ ਦਿਓ ਕਿਸੇ ਹੋਰ ਨੂੰ। ਮੂਸਾ ਨੇ ਪਰਮੇਸ਼ਵਰ ਦੇ ਮੂਹਰੇ 5 ਬਹਾਨੇ ਰੱਖੇ ਕਿ ਮੈਂ ਤੇਰੇ ਇਹਦੇ ਲਾਇਕ। ਜਿਰਮੀਆ ਪਰਮੇਸ਼ਵਰ ਨੂੰ ਕੀ ਕਹਿੰਦਾ? ਮੈਂ ਤੇ ਬੱਚਾ ਹੈ, ਮੈਂ ਕੰਮ ਕਰ। ਤੇ ਯਹੋਵਾ ਪਰਮੇਸ਼ਵਰ ਕੀ ਕਹਿੰਦਾ ਉਹਨੂੰ? ਯਹੋਵਾ ਪਰਮੇਸ਼ਵਰ ਕਹਿੰਦਾ ਮੈਂ ਤੇ ਤੈਨੂੰ ਤੇਰੀ ਮਾਂ ਦੀ ਕੁੱਖ ਤੋਂ ਹੀ, ਤੂੰ ਅੰਦਰ ਤਿਆਰ ਹੀ ਕੀਤਾ ਗਿਆ ਮਾਂ ਦੀ ਕੁੱਖ 'ਚ ਮੇਰਾ ਨਬੀ ਹੋਣ ਦੇ ਲਈ। ਹਾਲੇਲੂਇਆ! ਹਾਲੇਲੂਇਆ! ਕੋਈ ਵੀ ਨਬੀ ਤਿਆਰ ਨਹੀਂ ਸੀ, ਉਹਨੂੰ ਯਹੋਵਾ ਨੇ ਘੱਲਿਆ ਜੇ ਆਪਣੇ ਕੱਤਿਆਂ ਦੇ ਵਿੱਚ। ਹਾਲੇਲੂਇਆ! ਤੇ ਉਹਦੀ ਤਿਆਰੀ ਖੁਦ ਯਹੋਵਾ ਨੇ ਕੀਤੀ ਹੈ। ਇਸ ਨਬੀ ਦੇ ਕੋਲ ਯਹੋਵਾ ਦਾ ਕਲਾਮ ਆਇਆ ਤੇ ਪੜ੍ਹੋ ਅੱਗੇ ਕੀ ਲਿਖਿਆ ਹੈ। ਤੂੰ ਯਹੋਵਾ ਦੇ ਭਵਨ ਦੇ
ਫਾਟਕ ਵਿੱਚ ਖਲੋ ਕੇ ਉੱਥੇ ਇਸ ਗੱਲ ਲਈ ਪੁਕਾਰ ਦਿਆ। ਕੀ ਕਰ ਪੁਕਾਰ? ਪ੍ਰਭੂ ਇਸ ਨਬੀ ਨੂੰ ਕੀ ਕਹਿ ਰਿਹਾ ਹੈ? ਜਿੱਥੇ ਹੈਕਲ ਬਣੀ ਹੈ, ਹੈਕਲ ਦਾ ਵੱਡਾ ਗੇਟ ਹੈ, ਜਿੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸਰਾਇਲੀ ਲੋਕ ਯਹੋਵਾ ਦੀ ਪੂਜਾ ਕਰਨ ਲਈ, ਅਰਾਧਨਾ ਕਰਨ ਲਈ ਆ ਰਹੇ ਨੇ, ਉਸ ਗੇਟ ਵਿੱਚ ਕੀ ਕਰ? ਖੜਾ ਹੋ ਜਾ ਤੇ ਮੇਰੇ ਕਲਾਮ ਦਾ ਉੱਚੀ ਉੱਚੀ ਕੀ ਕਰ? ਪ੍ਰਚਾਰ ਕਰ। ਪੜੋਗੇ ਕੀ ਪ੍ਰਚਾਰ ਕਰ? ਅਤੇ ਆਖ ਕੀ ਹੈ ਯਹੂਦਾ ਦੇ ਸਾਰਿਓ, ਯਹੋਵਾ ਦਾ ਬਚਨ ਸੁਣੋ, ਤੁਸੀਂ ਜਿਹੜੇ ਇਹਨਾਂ ਫਾਟਕਾਂ ਥਾਣੀ ਯਹੋਵਾ ਨੂੰ ਮੱਥਾ ਟੇਕਣ ਲਈ ਵੜਦੇ ਹੋ, ਸੈਨਾ ਦਾ ਯਹੋਵਾ ਇਸਰਾਇਲ ਦਾ ਇਉਂ ਫਰਮਾਉਂਦਾ ਹੈ ਕਿ ਤੁਸੀਂ ਆਪਣੇ ਰਾਹਾਂ ਤੇ ਆਪਣੇ ਕੰਮਾਂ ਨੂੰ ਠੀਕ ਕਰੋ। ਕੀ ਕਹਿੰਦਾ ਪਰਮੇਸ਼ਵਰ? ਠੀਕ ਕਰੋ। ਪਹਿਲਾ ਪੈਗਾਮ ਕੀ ਹੈ? ਆਪਣੇ ਕੰਮਾਂ ਨੂੰ, ਰਾਹਾਂ ਨੂੰ, ਆਪਣੇ ਰਾਹਾਂ ਨੂੰ, ਆਪਣੇ ਰਾਹ। ਹਾਲੇਲੂਇਆ। ਅੱਜ ਰਾਹਾਂ ਦੇ ਉੱਤੇ ਤੇ ਕੰਮਾਂ ਤੇ ਕੋਈ ਵਜ਼ਨ ਨਹੀਂ ਦਿੱਤਾ ਜਾ ਰਿਹਾ, ਸਮਝ ਰਹੇ ਜੀ? ਲੋਕਾਂ ਦੇ ਰਾਹ ਟੇਢੇ ਨੇ ਤੇ ਲੋਕਾਂ ਦੇ ਕੰਮ ਸ਼ੈਤਾਨੀ ਨੇ, ਤੇ ਜਾਂਦੇ ਕਿੱਥੇ ਨੇ? ਹੈਕਲ ਚ ਜਾਂਦੇ ਨੇ ਪ੍ਰਸਤਿਸ਼ ਕਰਨ ਲਈ। ਪੜੋ ਕੀ ਲਿਖਿਆ ਅੱਗੇ? ਆਪਣੇ ਰਾਹਾਂ ਨੂੰ ਠੀਕ ਕਰੋ ਤਾਂ ਮੈਂ ਤੁਹਾਨੂੰ ਇਸ ਸਥਾਨ ਵਿੱਚ ਵਸਣ ਦਿਆਂਗਾ, ਤਾਂ ਮੈਂ ਵਸਣ ਦਾਂਗਾ, ਪ੍ਰਭੂ ਯਹੋਵਾ ਕਹਿੰਦਾ ਹੈ। ਜੇ ਤੁਹਾਡੇ ਰਾਹ ਸਿੱਧੇ ਹੋਣਗੇ ਤੇ ਜੇ ਤੁਹਾਡਾ ਜੀਵਨ ਮੇਰੇ ਕਲਾਮ ਦੇ ਮੁਆਫਕ, ਫਿਰ ਮੈਂ ਤੁਹਾਨੂੰ ਵਸਣ ਦਾਂਗਾ। ਅੱਗੇ ਪੜੋ ਕੀ ਲਿਖਿਆ? ਤੁਸੀਂ ਇਹਨਾਂ ਝੂਠੀਆਂ ਗੱਲਾਂ ਉੱਤੇ ਭਰੋਸਾ ਨਾ ਰੱਖੋ। ਕਿਹੜੀਆਂ ਝੂਠੀਆਂ ਗੱਲਾਂ? ਇਹ ਨਬੀ ਨੇ ਬਹੁਤ ਸਾਰੇ ਝੂਠੇ ਇਜ਼ਰਾਇਲ ਚ, ਜਿਹੜੇ ਇਸਰਾਇਲੀਆਂ ਨੂੰ ਵਧੀਆ ਵਧੀਆ ਗੱਲਾਂ ਦੱਸਦੇ ਨੇ, ਪਰਮੇਸ਼ਵਰ ਬਰਕਤ ਦੇਣੇ ਜਾ ਰਿਹਾ ਹੈ, ਇੱਕ ਔਰ ਗਾੜੀ ਮਿਲਣੇ ਜਾ ਰਹੀ ਹੈ, ਇੱਕ ਔਰ ਨਿਆ ਬੰਗਲਾ ਮਿਲਣੇ ਜਾ ਰਿਹਾ ਹੈ, ਬੜਾ ਅਮੀਨ ਬੋਲੋ, ਜਿਤਨਾ ਬੜਾ ਅਮੀਨ ਉਤਨੀ ਬੜੀ ਗਾੜੀ ਮਿਲਣੇ ਜਾ ਰਹੀ ਹੈ। ਇਹ ਝੂਠਾ ਪ੍ਰਚਾਰ ਕਰਦੇ ਨੇ ਝੂਠੇ ਨਬੀ, ਝੂਠੀਆਂ ਗੱਲਾਂ ਪਰਮੇਸ਼ਵਰ ਦੇ ਲੋਕਾਂ ਨੂੰ ਦੱਸ ਰਹੇ ਨੇ। ਵਧੀਆ ਵਧੀਆ ਅੱਜ ਵਚਨ ਚ ਕੀ ਲਿਖਿਆ? ਸੰਤ ਪੌਲਸ ਕੀ ਕਹਿੰਦਾ ਹੈ? ਕਹਿੰਦਾ ਇਸ ਤਰ੍ਹਾਂ ਦੇ ਦਿਨ ਆਉਣਗੇ। ਸੰਤ ਪੌਲਸ ਤਿਮੋਥੀਅਸ ਨੂੰ ਲਿਖ ਰਿਹਾ, ਪਹਿਲਾ ਤਿਮੋਥੀਅਸ 4:1 ਚ ਕਹਿੰਦਾ, ਜਦੋਂ ਲੋਕੀ ਸੱਚੀ ਸਿੱਖਿਆ ਸਹਾਰ ਨਾ ਸਹਿ, ਕੰਨਾਂ ਦੀ ਕਾਲੇ ਲਈ, ਕੰਨਾਂ ਦੀ ਖੁਜਲੀ, ਜਦੋਂ ਇੱਥੇ ਖੁਜਲੀ ਹੁੰਦੀ ਨਾ ਤੇ ਕਈ ਵਾਰੀ ਬੰਦਾ ਮੋਟਰਸਾਈਕਲ ਦੀ ਚਾਬੀ ਵਿੱਚ ਬਾਲ ਲੈਂਦਾ ਸਾਫ਼ ਕਰਨ ਲਈ, ਜਿਹੜਾ ਤੀਲਾ ਹਰਚਿਆ ਹੈ, ਕੰਨਾਂ ਦੀ ਖੁਜਲੀ। ਗ੍ਰੀਕ ਭਾਸ਼ਾ 'ਚ ਇੱਕ ਜੁਮਲਾ ਇਸਤੇਮਾਲ ਹੋਇਆ ਉੱਥੇ, ਕਨੀਥੋ ਐਂਡ ਮੂਥੋ, ਦੋ ਸ਼ਬਦ ਸੰਤ ਪੌਲਸ ਨੇ ਇਸਤੇਮਾਲ ਕੀਤੇ ਨੇ। ਕਨੀਥੋ ਦਾ ਮਤਲਬ ਹੈ, ਕਨੀਥੋ ਦਾ ਮਤਲਬ ਕੀ ਹੈ? ਲੋਕੀ ਉਹ ਸੁਣਨਾ ਚਾਹੁੰਦਾ, ਕੰਨਾਂ ਨੂੰ ਭਾਉਂਦਾ, ਬਰਕਤ ਮਿਲਣੇ ਜਾ ਰਹੀ ਹੈ, ਨਿਆ ਬੰਗਲਾ ਮਿਲਣੇ ਜਾ ਰਿਹਾ ਹੈ, ਨਈ ਗਾੜੀ ਮਿਲਣੇ ਜਾ ਰਹੀ ਹੈ, ਭਵਿੱਖਬਾਣੀ ਕੀ ਹੈ? ਹਾਂਜੀ, ਇਹ ਬਰਕਤ ਦੇ ਪਾਸਪੋਰਟ ਚੱਕੋ, ਵੀਜ਼ੇ ਲੱਗਣ, ਇਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਹੈ। ਜਿਹੜਾ ਇਹ ਬਾਈਬਲ ਦੇ ਅੰਦਰ 7:14 'ਚ ਯਿਸੂ ਮਸੀਹ ਕੀ ਕਹਿੰਦਾ ਹੈ? ਯਿਸੂ ਮਸੀਹ ਕਹਿੰਦਾ, ਤੰਗ ਫਾਟਕ ਥਾਣੀ ਵੜੋ ਤੇ ਤੰਗ ਰਾਹ ਦੇ ਉੱਤੇ ਤੁਰੋ ਤੇ ਕਰੂਸ ਚੱਕ ਕੇ ਮੇਰੇ ਪਿੱਛੇ ਹੋ ਲਵੋ ਤੇ ਆਪਣੇ ਆਪ ਦਾ ਇਨਕਾਰ। ਤੁਹਾਨੂੰ ਪਤਾ ਹੈ ਕੀ ਅਸਲੀ ਭਾਸ਼ਾ 'ਚ ਲਿਖਿਆ ਕੀ ਹੈ? ਯਿਸੂ ਮਸੀਹ ਕਹਿੰਦਾ ਤੰਗ ਫਾਟਕ ਹੈ, ਉਹਦੇ ਲਈ ਸ਼ਬਦ ਹੈ ਥਿਲੀਬੋ। ਥਿਲੀਬੋ ਦਾ ਮਤਲਬ ਹੈ ਦੁੱਖਾਂ ਦਾ ਰਾਹ। ਬਾਈਬਲ ਦੇ ਵਿੱਚ 7 ਸਾਲ ਦਾ ਜਿਹੜਾ ਸਤਾਓ ਆਏਗਾ ਨਾ ਇਸਰਾਇਲੀਆਂ ਦੇ ਉੱਤੇ, ਉਹ ਸਤਾਓ ਨੂੰ ਥਿਲਿਪਸਿਸ ਕਿਹਾ ਗਿਆ ਯੂਨਾਨੀ ਭਾਸ਼ਾ 'ਚ, ਤੇ ਥਿਲੀਬੋ ਦਾ ਰੂਟ ਸ਼ਬਦ ਹੈ, ਥਿਲੀਬੋ 'ਚੋਂ ਥਿਲਿਪਸਿਸ ਨਿਕਲਿਆ। ਅਰਥਾਤ ਯਿਸੂ ਮਸੀਹ ਕਹਿੰਦਾ ਜਿਹੜਾ ਤੰਗ ਰਾਹ ਏ, ਉਹ ਕਾਹਦਾ ਰਾਹ ਏ? ਸਤਾਓ ਦਾ, ਦੁੱਖਾਂ ਤੇ ਮੁਸੀਬਤਾਂ ਦਾ ਰਾਹ ਹੈ ਜਿਹੜਾ ਤੰਗ ਰਾਹ ਹੈ, ਤੇ ਤੰਗ ਫਾਟਕ ਹੈ, ਤੇ ਜਿਹੜਾ ਰਾਹ ਹੈ ਉਹਦੇ ਲਈ ਯੂਨਾਨੀ ਸ਼ਬਦ ਹੈ ਹੁਡੋਸ। ਇਹ ਰਾਹ ਹੈ ਆਪਣੇ ਆਪ ਦੀ ਇਨਕਾਰੀ ਦਾ। ਹਾਲੇਲੂਇਆ। ਇਹ ਰਾਹ ਹੈ ਪਵਿੱਤਰ ਜੀਵਨ ਜੀਣ ਦਾ, ਧਰਮੀ ਜੀਵਨ ਜੀਣ ਦਾ, ਸਦਾਕਤ ਦੀ ਰਾਹ ਚੱਲਣ ਦਾ, ਸਿੱਧੀ ਚਾਲ ਚੱਲਣ ਦਾ, ਇਹ ਕਲਾਮ ਹੈ। ਹਾਲੇਲੂਇਆ। ਇਹ ਜਿਹੜਾ ਸਿਖਾ ਰਹੇ ਹੈ ਨਾ ਪ੍ਰਚਾਰੀ, ਇਹ ਕਲਾਮ ਨਹੀਂ ਹੈ। ਸੁਣ ਰਹੇ ਜੀ ਮੇਰੀ ਗੱਲ? ਇਹ ਬਾਈਬਲ ਨਹੀਂ ਹੈ ਜਿਹੜਾ ਸਿਖਾ ਰਹੇ ਜੀ, ਇਹ ਝੂਠਾ ਕਲਾਮ ਹੈ, ਫਰੋਡ। ਕਿਉਂਕਿ ਤੁਹਾਨੂੰ ਕਾਰ ਮਿਲੇਗੀ, ਬੰਗਲਾ ਮਿਲੇਗਾ, ਤੇ ਵਿੱਚੋਂ ਮੇਰਾ ਵੀ ਕੱਟ ਹੋਏਗਾ, ਤੇ ਜੇ ਮੈਂ ਹੀ ਤੁਹਾਨੂੰ ਕਲਾਮ ਸੁਣਾਵਾਂਗਾ ਦੁੱਖਾਂ ਦਾ, ਮੁਸੀਬਤਾਂ ਦਾ, ਵੀ ਤੁਹਾਨੂੰ ਵੱਢਿਆ ਜਾਏਗਾ, ਛਿੱਲਿਆ ਜਾਏਗਾ, ਤੇ ਤੁਸੀਂ ਤੇ 10 ਰੁਪਈਏ ਦੇਣੇ ਮੈਨੂੰ, ਉਹ ਵੀ ਨਹੀਂ ਦੇਣੇ ਕਈ ਵਾਰੀ। ਹੈਂ, ਇਹ ਬੜਾ ਅਮੀਨ, ਬੜੀ ਬਰਕਤ, ਇਹ ਫਰੋਡ ਹੈ, ਇਹ ਕਲਾਮ 'ਚ ਨਹੀਂ ਲਿਖਿਆ। ਕੇਵਲ ਵੱਡਾ ਅਮੀਨ ਬੋਲਣ ਨਾਲ ਹੀ ਬਰਕਤ ਨਹੀਂ ਮਿਲਣੀ। ਪ੍ਰਭੂ ਯਹੋਵਾ ਕਹਿੰਦਾ ਰਾਹ ਸਿੱਧੇ ਕਰੋ ਆਪਣੇ, ਪੁੱਠੇ ਮਾਰਗ ਤਿਆਗੋ, ਤੇ ਪ੍ਰਭੂ ਯਹੋਵਾ ਕੀ ਕਹਿੰਦਾ? ਝੂਠੀਆਂ ਗੱਲਾਂ ਸੁਣਨੀਆਂ ਬੰਦ ਕਰੋ। ਜਿਹੜੇ ਝੂਠੇ ਨਬੀ, ਝੂਠੇ ਸਿੱਖਿਅਕ, ਝੂਠੇ ਪ੍ਰਚਾਰਕਾਂ ਦੀ ਲੁਭਾਵਨੀਆਂ ਗੱਲਾਂ ਸੁਣ ਰਹੇ ਹੋ ਤੁਸੀਂ, ਉਹਨਾਂ ਨੂੰ ਕੀ ਕਰੋ? ਬੰਦ। ਤੁਹਾਨੂੰ ਪਤਾ ਹੈ ਇਹ ਜਿਹੜਾ ਸੱਚਾ ਨਬੀ ਹੈ ਨਾ ਖੁਦਾ ਦਾ, ਇਹਨੂੰ ਜੇਲ੍ਹ ਦੇ ਵਿੱਚ ਸੁੱਟਦਾ ਹੈ ਰਾਜਾ,
ਇਹਨੂੰ ਰਾਜਾ ਦੇ ਦਰਬਾਰੀ ਬੰਦੇ ਪਸੰਦ ਨਹੀਂ ਕਰਦੇ। 38 ਅਧਿਆਇ ਪੜ੍ਹ ਲੈਣਾ ਜ਼ਕੀਲ ਦੀ ਕਿਤਾਬ। ਉਹਨਾਂ ਨੇ ਇਹਨੂੰ ਇੱਕ ਖੱਡੇ ਦੇ ਵਿੱਚ ਸੁੱਟਿਆ। ਉਹ ਖੱਡਾ ਪਤਾ ਕੀ ਹੈ? ਉਹਦੇ ਵਿੱਚ ਟੋਇਲਟ ਸੀ ਬੰਦਿਆਂ ਦਾ। ਓਰਿਜਿਨਲ ਅਗਰ ਹੀਬਰੂ ਪੜ੍ਹੋਗੇ, ਜਿੱਦਾਂ ਸੂਏਜ ਦਾ ਟੈਂਕ ਹੁੰਦਾ ਨਾ, ਜਿਹੜਾ ਤੁਹਾਡੇ ਟੈਂਕ ਹੁੰਦਾ ਟੋਇਲਟ ਦਾ, ਉਹੋ ਜਿਹੇ ਸੁੱਕੇ ਟੈਂਕ ਦੇ ਅੰਦਰ ਸੁੱਟ ਦਿੱਤਾ ਸੀ ਖੁਦਾ ਦੇ ਬੰਦੇ ਨੇ। ਤੇ ਇਹਨੂੰ ਕੱਢਿਆ ਕਿੰਨੇ ਹੈ? ਕੂਸ਼ੀ ਬੰਦੇ ਨੇ, ਇਥੀਓਪੀਅਨ ਬੰਦੇ ਨੇ, ਰੱਬ ਦੇ ਦਾਸ ਵਿੱਚੋਂ ਦੀ ਕੱਢਿਆ। ਤੇ ਹਨੰਨੀਆ ਨਾਂ ਦਾ ਨਬੀ ਜਿਹੜਾ ਹੈ, ਇਹਨੂੰ ਮਾਰਦਾ ਹੈ ਯਹੋਵਾ ਦੇ ਸੱਚੇ ਨਬੀ ਨੂੰ। ਤੇ ਕੀ ਹੋਇਆ? ਉਹ ਸਾਰੇ ਮਰ ਗਏ, ਫਨਾਹ ਹੋ ਗਏ। ਜਿਰਮੀਆਂ ਨੇ ਕਿਹਾ ਜਿਦਕੀਆ ਰਾਜਾ ਨੂੰ, ਤੂੰ ਹੁਣ ਮੁੜ ਕੇ ਵਾਪਸ ਨਹੀਂ ਆਏਗਾ। ਤੇ ਕੀ ਲਿਖਿਆ ਕਲਾਮ ਚ? ਨਬੂਬ ਦੇ ਨਸਰ ਆਇਆ, ਉਹਨੇ ਰਾਜੇ ਦੀ ਅੱਖਾਂ, ਉਹ ਭੱਜ ਗਿਆ ਸੀ ਆਪਣੇ ਬੱਚੇ ਲੈ ਕੇ, ਤੇ ਰਾਜਾ ਨੇ ਉਹਨੂੰ, ਨਬੂਬ ਦੇ ਨਸਰ ਨੇ ਕਿਹਾ ਕਿ ਆਪਣੇ ਬੱਚਿਆਂ ਨੂੰ ਚੱਜ ਨਾਲ ਵੇਖ ਲੈ, ਕਿਉਂਕਿ ਇਹਦੇ ਬਾਅਦ ਤੂੰ ਫਿਰ ਵੇਖੇਗਾ। ਉਹਨੇ ਉਹਦੀ ਅੱਖਾਂ ਦੇ ਮੂਹਰੇ ਉਹਦੇ ਮੁੰਡੇ ਮਰਵਾਏ ਉਸ ਰਾਜਾ ਦੇ, ਜਿਹੜਾ ਇਜ਼ਕੀਅਲ ਨੂੰ ਕੀ ਕਰਦਾ ਸੀ, ਟੋਇਲਟ ਵਾਲੇ ਖੱਡੇ ਚ ਸਟਾਇਆ ਸੀ। ਉਹਦੇ ਕੋਲ ਇਜ਼ਕੀਅਲ ਨੇ ਕਿਤਾਬ ਭੇਜੀ ਆਪਣੀ ਬਾਰੂਕ ਦੇ ਹੱਥ, ਕਿ ਇਹ ਕਿਤਾਬ ਜਿਹੜੀ ਜਰਮੀਆਂ ਦੀ ਕਿਤਾਬ ਹੈ, ਪੂਰੀ ਦੀ ਪੂਰੀ ਭੇਜੀ ਰਾਜਾ ਕੋਲ। ਰਾਜਾ ਆਪਣੇ ਦਰਬਾਰ ਦੇ ਵਿੱਚ ਸ਼ਾਹੀ ਗੱਦੀ ਤੇ ਬੈਠਣਾ ਅੱਗ ਸੇਕ ਰਿਹਾ ਸੀ। ਉਹਨੇ ਤਲਵਾਰ ਚਾਕੂ ਦੇ ਨਾਲ ਜਿਰਮੀਆਂ ਦੀ ਕਿਤਾਬ ਨੂੰ ਕੀ ਕੀਤਾ? ਪਾੜਿਆ ਤੇ ਅੱਗ ਦੇ ਵਿੱਚ ਸਿੱਟ ਦਿੱਤਾ। ਤੇ ਉਹਦੀਆਂ ਅੱਖਾਂ ਕੀ ਕਰਕੇ ਕੱਢੀਆਂ? ਕੀ ਹੋਇਆ? ਬਾਬੁਲ ਦੇ ਵਿੱਚ ਜੇਲ੍ਹ 'ਚ ਸੜਦਾ ਰਿਹਾ ਉਹ ਰਾਜਾ। ਹਾਲੇਲੂਇਆ! ਝੂਠੇ ਨਬੀ ਫਨਾਹ ਹੋ ਗਏ ਸਾਰੇ, ਝੂਠੇ ਸਿੱਖਿਅਕ, ਝੂਠੀ ਤਲੀਮਾਂ ਦੇਣ ਵਾਲੇ ਪਾਦਰੀ, ਬੜਾ ਅਮੀਨ, ਬੜੀ ਬਰ, ਕੁਛ ਨਹੀਂ ਦਿਖਣਾ ਜੇ, ਸਿਰਫ ਰਹਿਣਾ ਜੇ ਸੱਚਾ ਕਲਾਮ, ਸੱਚੇ ਤਾਲਿਬ, ਸੱਚੇ ਖਾਦਮ, ਜਿਹੜੇ ਲੋਕਾਂ ਨੂੰ ਸੱਚਾ ਰਾਹ ਸਿਖਾਉਂਦੇ ਨੇ, ਜਿਹੜੇ ਲੋਕਾਂ ਨੂੰ ਝੂਠਾ ਰਾਹ ਸਿਖਾਉਂਦੇ ਨੇ, ਉਹਨਾਂ ਦੇ ਉੱਤੇ ਯਹੋਵਾ ਦਾ ਦੰਡ ਉੱਤਰ ਰਿਹਾ। ਮੈਂ ਦੱਸ ਰਿਹਾ ਤੁਹਾਨੂੰ, ਮੈਂ ਸੰਸਾਰ 'ਚ ਕਈ ਜਗ੍ਹਾ ਝੂਠੇ ਪ੍ਰਚਾਰਕਾਂ ਨੂੰ ਮਰਦੇ ਦੇਖ ਰਿਹਾ, ਉਹਨਾਂ 'ਤੇ ਸਜ਼ਾ ਆ ਰਹੀ ਹੈ, ਕਿਉਂਕਿ ਉਹਨਾਂ ਨੇ ਪਰਮੇਸ਼ਰ ਦੀ ਪ੍ਰਜਾ ਨੂੰ ਸੱਚੇ ਰਾਹ ਨਹੀਂ ਸਿਖਾਏ, ਸੱਚਾ ਕਲਾਮ ਨਹੀਂ ਦਿੱਤਾ, ਪਰਮੇਸ਼ਵਰ ਦੇ ਰਾਹਾਂ ਵੱਲ ਪਰਮੇਸ਼ਵਰ ਦੀ ਪ੍ਰਜਾ ਨੂੰ ਮੋੜਿਆ ਨਹੀਂ। ਇਹ ਕੀ ਕਹਿੰਦਾ ਪ੍ਰਭੂ ਦਾ ਦਾਸ? ਕਹਿੰਦਾ ਟਰਸਟ ਈ ਨੋਟ ਇਨ ਦਾ ਲਾਇੰਗ ਵਰਡਸ ਸੇਇੰਗ ਦਾ ਟੈਂਪਲ ਆਫ ਦਾ ਲੋਰਡ, ਦਾ ਟੈਂਪਲ ਆਫ ਦਾ ਲੋਰਡ, ਦਾ ਟੈਂਪਲ ਆਫ ਦਾ ਲੋਰਡ। ਕੀ ਕਹਿੰਦੇ ਸੀ ਲੋਕੀ? ਤਿੰਨ ਵਾਰ ਕਿਹਾ ਜਿਰਮੀਆਂ ਨੇ, ਕਹਿੰਦਾ ਤੁਸੀਂ ਝੂਠੇ ਨਬੀਆਂ ਦੀ ਗੱਲਾਂ ਦੇ ਉੱਤੇ ਭਰੋਸਾ ਕਰਦੇ ਹੋ, ਤੇ ਹੈਕਲ ਦੇ ਮੂਹਰੇ ਆ ਕੇ ਖੜੇ ਹੋ ਜਾਂਦੇ ਹੋ, ਤੇ ਕਹਿੰਦੇ ਇਹ ਯਹੋਵਾ ਦਾ ਘਰ ਹੈ, ਇਹ ਯਹੋਵਾ ਦਾ ਘਰ ਹੈ, ਇਹ ਯਹੋਵਾ ਦਾ। ਕੀ ਲਿਖਿਆ? ਪੜ੍ਹ ਦਿਓ ਵਚਨ, ਚੌਥਾ ਵਚਨ, ਸੱਤ ਦਾ ਚਾਰ ਜਲ। ਤੁਸੀਂ ਇਹਨਾਂ ਝੂਠੀਆਂ ਗੱਲਾਂ ਉੱਤੇ ਕਿ ਇਹ ਯਹੋਵਾ ਦੀ ਹੈਕਲ ਹੈ, ਇਹ ਕਹਿੰਦੇ ਸਨ ਵੀ ਇਹ ਤਾਂ ਚਰਚ ਹੈ ਜੀ ਸਾਡਾ, ਗਿਰਜਾ ਸਾਡਾ, ਇਹ ਇੱਟਾਂ ਦਾ ਤੇ ਸੀਮਿੰਟ ਦਾ ਤੇ ਗਾਰੇ ਦਾ ਬਣਾਇਆ, ਤੁਸੀਂ ਸਮਝ ਲਏ ਜੇ? ਇਹ ਜੇ ਗਿਰਜਾ ਕੀ ਜੇ? ਅਸੀਂ ਜਿਹੜੇ ਇੱਥੇ ਬੈਠੇ ਹਾਂ ਜ਼ਿੰਦਾ, ਅਸੀਂ ਹਾਂ ਜਿਉਂਦੇ ਪਰਮੇਸ਼ਰ ਦਾ ਮੰਦਰ। ਪੜ੍ਹੋ ਰਸੂਲਾਂ ਦੇ ਕਰਤੱਵ 7 ਦੇ ਅਧਿਆਇ 56 ਵਚਨ, ਉੱਥੇ ਲਿਖਿਆ ਹੈ ਆਤ ਮਹਾਨ ਪਰਮੇਸ਼ਵਰ ਇਨਸਾਨ ਦੇ ਹੱਥਾਂ ਦੇ ਬਣਾਏ ਭਵਨਾਂ ਦੇ ਅੰਦਰ ਵਾਸ ਨਹੀਂ ਕਰਦਾ। ਤੁਸੀਂ ਸੋਚਦੇ ਤੁਸੀਂ ਬੜਾ ਤੀਰ ਮਾਰ ਲਿਆ ਜੇ, ਗਿਰਜਾ ਪਾ ਲਿਆ, ਹੁਣ ਰੋਜੀ ਰੋਟੀ ਹੋ ਗਈ, ਸੁਰਖਰੂ ਹੋ ਗਏ, ਹੁਣ ਕਾਰੋਬਾਰ ਚੱਲ ਪਿਆ। ਪ੍ਰਭੂ ਯਹੋਵਾ ਕੀ ਕਹਿ ਰਿਹਾ? ਇੱਕ ਘਮੰਡ ਕਰਦੇ ਸੀ, ਹੈਕਲ ਹੈ, ਹੈਕਲ ਹੈ, ਹੈਕਲ ਹੈ, ਕਾਹਦੇ ਤੇ? ਇੱਕ ਤਵੱਕਲ ਸੀ ਇਹਨਾਂ ਦਾ ਹੈਕਲ ਦੇ ਉੱਤੇ, ਮੰਦਰ ਦੇ ਉੱਤੇ, ਜਿਹੜਾ ਬੰਦੇ ਨੇ ਆਪਣੇ ਹੱਥਾਂ ਦੇ ਨਾਲ ਬਣਾਇਆ। ਤੁਹਾਡਾ ਭਰੋਸਾ, ਤੁਹਾਡੇ ਜੀਵਨ ਦਾ ਆਧਾਰ, ਆਸ ਹੋਣਾ ਚਾਹੀਦਾ ਤੁਹਾਡਾ ਪਰਮੇਸ਼ਵਰ। ਹਾਲੇਲੂਇਆ, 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 ਹਾਲੇਲੂਇਆ। ਉਹਨੂੰ ਛੱਡ ਕੇ ਕੋਈ ਹੋਰ ਚਟਾਨ ਨਹੀਂ ਹੈ, ਜਿਹੜਾ ਉਹਦੇ ਤੇ ਤਵੱਕਲ ਕਰੇਗਾ ਉਹਦਾ ਚਿਹਰਾ ਕਦੇ ਕਾਲਾ ਨਹੀਂ ਹੋਏਗਾ। ਹਾਲੇਲੂਇਆ। ਉਹਨਾਂ ਨੇ ਰਥਾਂ ਤੇ ਘੋੜਿਆਂ ਤੇ ਭਰੋਸਾ ਕੀਤਾ ਪਰ ਉਹ ਡਿੱਗ ਗਏ, ਪਰ ਅਸੀਂ ਤਾਂ ਆਪਣੇ ਪਰਮੇਸ਼ਵਰ ਯਹੋਵਾ ਨੂੰ ਹੀ ਸਰਾਵਾਂਗੇ, ਉਹ ਸਾਡੀ ਸਨਾਤਨ ਦੀ ਚਟਾਨ ਤੇ ਸਾਡਾ ਬਲ ਹੈ। ਹਾਲੇਲੂਇਆ। ਜਿਰਮੀਆ ਕਲਾਮ ਦੇ ਰਿਹਾ ਹੈ, ਕਹਿੰਦਾ ਫੋਰ ਇਫ ਈ ਥਰਲੀ ਅਮੈਂਡ ਯੋਰ ਵੇਜ਼ ਐਂਡ ਡੂਇੰਗ, ਈ ਥਰਲੀ ਐਗਜ਼ੀਕਿਊਟ ਜਜਮੈਂਟ ਬਿਟਵੀਨ ਅ ਮੈਨ ਐਂਡ ਹਿਸ ਨੇਬਰ। ਪੜ੍ਹੋ ਦਾ 5-6 ਵਚਨ ਪੜ੍ਹ ਦਿਓ ਪਲੀਜ਼, 5-6। ਜੇ ਤੁਸੀਂ ਆਪਣੇ ਆਪਣੇ ਰਾਹਾਂ ਅਤੇ ਆਪਣੇ ਕੰਮਾਂ ਨੂੰ ਪੱਕੀ ਤਰ੍ਹਾਂ ਠੀਕ ਕਰੋ ਅਤੇ ਜੇ ਤੁਸੀਂ ਪੱਕੀ ਤਰ੍ਹਾਂ ਨਾਲ ਮਨੁੱਖ ਅਤੇ ਗੁਆਂਢੀਆਂ ਵਿੱਚ ਇਨਸਾਫ ਕਰੋ, ਜੇ ਤੁਸੀਂ ਪਰਦੇਸੀਆਂ ਤੇ ਯਤੀਮਾਂ ਅਤੇ ਵਿਧਵਾ ਨੂੰ ਦੁੱਖ ਨਾ ਦਿਓ ਅਤੇ ਇਸ ਸਥਾਨ ਵਿੱਚ ਬੇਦੋਸ਼ ਦਾ ਲਹੂ ਨਾ ਵਹਾਇਆ, ਨਾ ਦੂਜੇ ਦੇਵਤਿਆਂ ਦੇ ਪਿੱਛੇ ਆਪਣੇ ਨੁਕਸਾਨ ਲਈ ਜਾਓ, ਤਾਂ ਮੈਂ ਤੁਹਾਨੂੰ ਇਸ ਸਥਾਨ ਵਿੱਚ ਅਤੇ ਇਸ ਦੇਸ਼ ਦੇ ਵਿੱਚ ਜਿਹੜਾ ਮੈਂ ਤੁਹਾਡੇ ਪਿਓ ਦਾਦਿਆਂ ਨੂੰ ਸਦਾ ਲਈ ਦਿੱਤਾ ਹੈ ਵਸਣ ਦਿਆਂਗਾ। ਕਦੋਂ? ਇੱਥੇ ਬਹੁਤ ਸਾਰੀਆਂ ਗੱਲਾਂ, ਮੈਂ ਉਹਦੀ ਬਰੀਕੀ 'ਚ ਨਹੀਂ ਜਾਣਾ ਚਾਹੁੰਦਾ। ਸਮਾਜਿਕ ਨਿਆਂ ਹੋਏ, ਤੁਸੀਂ ਠੱਗੀ ਨਾ ਕਰੋ, ਲੁੱਟ
सुट ना करो एक दूजे दे नाल, जनाहकारी ना करो, हरामकारी ना करो, लुच्चे काम ना करो। जदों परमेश्वर की व्यवस्था के अनुसार तुहाडा जीवन सही होवे तद मैं तुहानू आशीर्वाद दवांगा। तुसीं 100 शीशियां खरीद लिया झूठे नबियां तों, झूठे पापा डैडियां तों तेल दियां, ते 100 पानी की खरीद लो, मैं लिख के गरंटी दिंदा जे पाप जे तुहाडा जीवन है, तेल पानी जां लूण जो भी वह दे रहे हैं ना ठग लो, वह कुछ नहीं कर सकता तुहाडे लई, क्योंकि तुहाडा जीवन इस कलाम के अनुसार ठीक नहीं है। जे जीवन तुहाडा है वचन के अनुसार ठीक है, तुहाडे उत्ते हर आशीर्वाद यहोवा दा उतरेगा। कोई नबी किसी नबी की जरूरत नहीं है कि एक पापी बंदे नूं आशीर्वाद दे। परमेश्वर दे नाल जिहदी सुलह नहीं है उन्हूं एक झूठा नबी किस तरह बरकत दे सकदा है। पढ़िया ना बिलाम की कहानी, पढ़ीए यहोवा ने गदी दी अखां खोलियां, यहोवा ने उस नबी नूं दस्सिया तेरे नालों गदी वधिया है, क्योंकि गदी भी मेरे दूत नूं खड़े नूं वेख लैंदी है। तू पैसे दे चक्कर च कादे लई नबूतां करदे ने, मनी इहदे लई करदे ने नबूतां। ये नहीं कि यहोवा दे हजूर च बैठे ने, उन्होंने कोई 7 दिन 21 दिन 40 दिन उपवास रख्या है, उन्होंने अपनी रब की पाखरू की अग च वासनावां नूं मारिया, शरीर की ख्वाहिशां नूं मारिया, यहोवा दे चरणां च अपने आप नूं प्रस्तुत किया है, तो 21 दिन 40 दिन बाद यहोवा ने कितने उन्होंने दर्शन दिता है, तो भविष्यवाणियां दित्तियां जाके मेरे लोगों लिए कर। इस तरह का कोई सीन नहीं है, ये सारी शैतानी ठग विद्या है, समझ रहे जी। लोगों प्रभावित करना, लोगों अपने वाल आकर्षित करना, ते उहदे द्वारा अपनी सेवकाई नूं बनाना, ये शैतानी काम है, ये यहोवा का काम नहीं है। हालेलुया, ये यहोवा दे मार्ग नहीं है, ये यहोवा दे राह नहीं है। अगे पढ़ो की लिखिया है, 8 वचन पढ़ो, 8। वेखो तुसी झूठियां गल्लां ते भरोसा करदे झूठे राजा दे दरबार च झूठे नबी है, जिन्हां नूं शाही खजाने दे विचों पैसा मिलदा है, जिहड़े राजा दे लई वधिया वधिया नबूतां करदे है, सच्चा कलाम नहीं दसदे। हालेलुया, ते अग्गे पढ़ो की लिखिया है, कि तुसी चोरियां करोगे, खून करोगे, जिनाह करोगे, की करोगे, चोरियां करोगे, खून करोगे, ते जिनाह करोगे, अग्गे झूठियां सावां खाओगे, बाबा लई धूप तखावोगे, अते दूजी देवतियां दे पिछे जाओगे, जिन्हां नूं तुसी नहीं जानदे, तद तुसी आखोगे अते मेरे सन्मुख इस भवन विच खलोवेगा जेड़ा मेरे नाम दा विखाउंदा है, अते आखोगे कि असा छुटकारा पाया है। की आखोगे? असा छुटकारा पाया है। प्रभु की कह रहे हैं, कहिंदा तुसी काम शैतानी करदे हो, हर गंदा काम करदे हो, ते मेरी हैकल च आके अपने आप नूं कहंदे मैं तां यहोवा दा छड़ाया है। यहोवा कहंदा मैं तैनूं अंदरों भी जानदा ते तैनूं बाहरों भी जानदा। अग्गे पढ़ो की लिखिया, भाई ये सारे घराने काम तुसी करते जाओ, कि ये कार जेड़ा मेरा नाम दब खांदा है तुहाडी निगाह विच तड़ावी दी गुफा बना गया है, वेखो ये मैं भी वेख्या है, यहोवा दा वाक है। अग्गे, पर हुण तुसी उस स्थान नूं जाओ जेड़ा सिलोन विच है। जेड़ा किथे है? शिलो, शिलो च, शिलो च। प्रभु इसराइल नूं की कह रहा है? प्रभु कह रहा है जे हले भी तुहानूं अकल नहीं ना आंदी, तुसी सोचदे हो कि परमेश्वर दा सच्चा कलाम तुहानूं नहीं चाहीदा, तुसी सोचदे हो तंग राह थाणी तुहानूं प्रवेश करन दी लोड़ नहीं, पवित्र मार्ग ते तुहानूं चलन दी लोड़ नहीं, शरीर ते शरीर दी ख्वाहिशां नूं क्रूस ते चढ़ाउण दी लोड़ नहीं, एक सीधी चाल ते खराई नाल भरिया जीवन दी लोड़ नहीं। अगर हुण भी तुसी चाहुंदे हो कि नवी तुहानूं बरकतां दे देणगे, झूठे पापा डैडी तुहानूं आशीर्वाद दे देणगे, ते प्रभु की कहिंदा है? कहिंदा बट गो ई नाउ अन टू द प्लेस विच वॉज इन शाइलो। कहिंदा जे तुसी देखना चाहुंदे हो ना, मिसाल देखनी चाहुंदे हो, कई बार कहिंदे ना मच्छी पत्थर चट गई, कई बार तां चाने लुआ के मिलदी है, पत्थर चटन तो गांह चली जाती है, चाने लुआ के तां फिर बंदे दा पुत बनती है, फिर कहिंदी पाटर जी मेरे लिए दुआ करो। प्रभु की कहिंदा? कहिंदा जे नहीं ना तुहानूं हले समझ, ते जाओ, किथे जाओ? शिलोह च जाओ। शिलोह कीड़ी जगह सी? शिलोह दे विच पहली हैकल बनी सी, शिलोह दे विच सैमुएल नां दा छोटा बच्चा, उहदी मां हन्ना ने एली नां दे याजक नूं सपुरद कीता सी। एली ओह याजक सी जिहड़ा एडा मोटा सी,
ਸਾਡੀ ਧੌਣ ਤੇ ਉਹਦਾ ਪਤਾ ਨਹੀਂ ਲੱਗਦਾ, ਧੌਣ ਹੈ ਹੀ ਨਹੀਂ ਸੀ, ਧੌਣ ਤੇ ਆ ਸਾਰਾ ਚੀਜ਼ ਇੱਕੋ ਹੀ ਸੀ, ਏਦਾਂ ਚੇਅਰ ਦੇ ਵਿੱਚ ਬੈਠਾ ਹੁੰਦਾ ਸੀ ਲਿਖਿਆ, ਉਹ ਰੱਬ ਦੇ ਚਰਨਾਂ ਵਿੱਚ ਬਹਿੰਦਾ, ਕਿਉਂਕਿ ਉੱਥੇ ਗੋਡੇ ਟੇਕੇ ਨਹੀਂ ਸੀ ਜਾਂਦੇ, ਭਾਰਾ ਬਹੁਤ ਸੀ, ਮੀਟ ਬਹੁਤ ਹੁੰਦਾ ਸੀ ਨਾ, ਮੀਟ ਖੁੱਲ੍ਹਾ ਮੀਟ, ਜਦੋਂ ਮੀਟ ਹੀ ਮੀਟ ਦਿਖਦਾ ਨਾ ਤੁਹਾਨੂੰ ਹਰ ਵੇਲੇ ਤੇ ਸਮਝ ਲਓ ਤੁਹਾਡੇ ਨਾਲ ਕੋਈ ਸੀਰੀਅਸ ਪ੍ਰੋਬਲਮ ਹੈ। ਕਈ ਪਾਦਰੀਆਂ ਦਾ ਹਾਲ ਹੈ ਮੀਟ ਹੀ ਮੀਟ ਹੀ ਮੀਟ, ਜੇ ਢਿੱਡ, ਫਿਰ ਕਲਾਂ ਚ ਲਿਖਿਆ ਢਿੱਡ ਤੁਹਾਡਾ ਪਰਮੇਸ਼ਰ ਹੈ, ਜਿਹੜਾ ਪ੍ਰਭੂ ਦਾ ਸੇਵਕ ਉਪਵਾਸ ਨਹੀਂ ਨਾ ਰੱਖ ਸਕਦਾ ਇਹਦਾ ਮਤਲਬ ਉਹਦੇ ਜੀਵਨ ਚ ਕੋਈ ਪ੍ਰੋਬਲਮ ਹੈ ਬਹੁਤ ਵੱਡੀ। ਤੁਹਾਨੂੰ ਪਤਾ ਬਾਈਬਲ ਚ ਸੱਤ ਵੱਡੇ ਸੰਗੀਨ ਪਾਪ ਨੇ, ਉਹਨਾਂ ਵਿੱਚੋਂ ਇੱਕ ਪਾਪ ਹੈ ਪੇਟੂ ਪੁਣਾ। ਕੀ ਪਾਪ ਹੈ? ਪੇਟੂ ਪੁਣਾ ਇੱਕ ਪਾਪ ਹੈ। ਪੇਟੂ ਪੁਣਾ ਸਿਰਫ ਇੱਕ ਇਹ ਨਹੀਂ ਵੀ ਆ ਚਲੋ ਜੀ ਇਹ ਤਗੜਾ ਬੰਦਾ ਥੋੜੀ ਜ਼ਿਆਦਾ ਖਾਂਦਾ, ਇਹ ਨਹੀਂ ਜੀ, ਬਾਈਬਲ ਚ ਲਿਖਿਆ ਬਹੁਤ ਹੀ ਜ਼ਿਆਦਾ ਖਾਣਾ ਹੀ ਖਾਣਾ, ਖਾਣਾ ਹੀ ਖਾਣਾ ਜਿਹੜਾ ਹੈ ਕੀ ਹੈ? ਪਾਪ ਹੈ। ਉਹ ਖਾਈ ਜਾਓਗੇ ਖਾਈ ਜਾਓਗੇ, ਤੁਹਾਡਾ ਸਰੀਰ ਅੰਦਰੋਂ ਖਤਮ ਹੋਏਗਾ, ਜਾਂ ਤੁਹਾਡਾ ਸਰੀਰ ਵਾਸਨਾ ਵੱਲ ਦੌੜੇਗਾ, ਸਰੀਰ ਦੇ ਕੰਮਾਂ ਵੱਲ ਦੌੜੇਗਾ। ਸਮਝ ਰਹੇ ਜੀ? ਇਹ ਦੋਵਾਂ ਦੇ ਦੋ ਹੀ ਕੰਮ ਹੋਣੇ ਜੇ, ਜਾਂ ਆਪਣੀ ਸਿਹਤ ਗਵਾ ਲਓਗੇ, ਫਿਰ ਜਾਓਗੇ ਕਿਸੇ ਦੇ ਘਰ, ਫਿਰ ਕਹੋਗੇ ਭੈਣ ਜੀ ਵਿੱਚ ਨਾ ਖੰਡ ਨਾ ਪਾਇਓ, ਹੈਂ ਵਧੀਆ ਨਹੀਂ ਜੀ, ਜ਼ਿੰਦਗੀ ਭਰ ਥੋੜ੍ਹੀ ਥੋੜ੍ਹੀ ਖੰਡ ਖਾਂਦੇ ਰਹੋ ਤਾਂ ਵਧੀਆ ਨਹੀਂ ਹੈ, ਵੀ ਕਦੇ ਇਹੋ ਜਿਹਾ ਮੌਕਾ ਹੀ ਨਾ ਆਵੇ ਵੀ ਤੁਹਾਨੂੰ ਕਹਿਣਾ ਨਾ ਪਏ ਭੈਣ ਜੀ ਚਾਹ 'ਚ ਖੰਡ ਨਾ ਪਾਇਓ। ਕੀ ਲਿਖਿਆ ਇੱਥੇ ਕਲਾਮ ਦੇ ਵਿੱਚ? ਪ੍ਰਭੂ ਕਹਿੰਦਾ ਸ਼ਿਲੋਹ 'ਚ ਜਾ। ਸ਼ਿਲੋਹ ਦੇ ਵਿੱਚ ਏਲੀ ਯਾਜਕ ਸੀ ਅਤੇ ਉਹਦੇ ਮੁੰਡਿਆਂ ਨੇ ਵੀ ਪਤਾ ਕੀ ਲਿਖਿਆ? ਲਿਖਿਆ ਉਹਦੇ ਮੁੰਡੇ ਲੁੱਚੇ ਸੀ, ਉਹਦੇ ਦੋ ਮੁੰਡੇ ਸੀ ਯਾਜਕ ਕੋਪਨੀ ਅਤੇ ਫੀਨਾਸ। ਉਹ ਕੀ ਕਰਦੇ ਸੀ? ਲੋਕੀ ਕੁਰਬਾਨੀਆਂ ਲਿਆਉਂਦੇ ਸੀ ਹੈਕਲ ਦੇ ਬਾਹਰ, ਤੰਬੂ ਦੇ ਉੱਤੇ ਕੁਰਬਾਨੀਆਂ ਚੜ੍ਹਾਈਆਂ ਜਾਂਦੀਆਂ ਸੀ ਬ੍ਰੇਜ਼ਨ ਆਲਟਰ 'ਤੇ, ਜਿਹੜੀ ਪਿੱਤਲ ਦੀ ਜਗਵੇਦੀ ਦੇ ਉੱਤੇ ਹੋਮ ਬਲੀਆਂ, ਅਤੇ ਉਹ ਲੇ ਜਿਹੜੇ ਯਾਜਕ ਦੇ ਮੁੰਡੇ ਸਨ ਉਹ ਸੇਵਾਦਾਰਾਂ ਨੂੰ ਕਹਿੰਦੇ ਜਾ ਜਾ ਕੇ ਲੈ ਕੇ ਆਈ, ਜਰਾ ਪਿਛਲਾ ਲੈਗ ਪੀਸ ਨਹੀਂ, ਗੱਲ ਹੀ ਕੋਈ ਨਹੀਂ। ਯਹੋਵਾ ਨੂੰ ਚੜ੍ਹਾਉਣ ਤੋਂ ਪਹਿਲਾਂ ਯਹੋਵਾ ਦੇ ਹਜ਼ੂਰ 'ਚ ਚੜ੍ਹਾਈ ਜਾਣ ਵਾਲੀਆਂ ਭੇਟਾਂ ਨੂੰ ਅਸ਼ੁੱਧ ਕਰਦੇ ਸੀ, ਅਤੇ ਫਿਰ ਕੀ ਕਰਦੇ ਸੀ? ਲਿਖਿਆ ਤੰਬੂ 'ਚ ਜਿਹੜੀਆਂ ਤੀਵੀਆਂ ਸੇਵਾ ਕਰਦੀਆਂ ਸਨ ਉਹਨਾਂ ਦੇ ਨਾਲ ਜਨਾਹਕਾਰੀ ਕਰਦੇ ਸੀ। ਕਿਉਂ ਕਰਦੇ ਸੀ ਜਨਾਹਕਾਰੀ? ਕਿਉਂਕਿ ਰੋਹਬ ਚੱਲਦਾ ਸੀ ਉਹਨਾਂ ਦਾ, ਪਾਦਰੀ ਸਾਹਿਬ ਧੱਕੇ ਨਾਲ ਚਲਾਈ ਜਾਂਦੇ ਸਾਰਿਆਂ ਦੇ ਇਖਤਿਆਰ ਆਪਣਾ, ਪਾਸਟਰ ਨੌਕਰ ਹੈ। ਤੁਹਾਨੂੰ ਪਤਾ ਕੀ ਲਿਖਿਆ ਕਲਾਮ 'ਚ? ਕੁਰਿੰਥੀਆਂ ਦੀ ਪੱਤਰੀ 'ਚ ਲਿਖਿਆ ਹੈ, ਸੰਤ ਪਲੂਸ ਕਹਿੰਦਾ, ਕਹਿੰਦਾ ਮਸੀਹ ਦੇ ਨਿਮਿਤ ਅਸੀਂ ਤੁਹਾਡੇ ਨੌਕਰ ਹਾਂ। ਮੈਂ ਕਲੀਸੀਆ ਦਾ ਨੌਕਰ ਹੈ, ਇਹ ਦਰਕਾਰ ਨਹੀਂ ਕਿ ਤੁਸੀਂ ਮੇਰੇ ਪੈਰ ਧੋਵੋ, ਦਰਕਾਰ ਇਹ ਹੈ ਕਿ ਮੈਂ ਤੁਹਾਡੇ ਪੈਰ ਧੋਵਾਂ। ਸਮਝ ਰਹੇ ਜੇ? ਸੰਤ ਪਲੂਸ ਕਹਿੰਦਾ ਅਸੀਂ ਤੁਹਾਡੇ ਕੀ ਹਾਂ? ਅਸੀਂ ਸੈਲੀਬ੍ਰਿਟੀ ਨਹੀਂ ਹੈ ਬਾਬਿਆਂ ਦੀ ਤਰ੍ਹਾਂ, ਸਲਮਾਨ ਖਾਨ ਉਹ ਅਮੀਰ ਖਾਨ ਦੀ ਤਰ੍ਹਾਂ ਗੱਡੀ 'ਚ ਆਏ, ਪ੍ਰਚਾਰ ਕੀਤਾ, ਧੂੜ ਉਡਾਉਂਦੇ ਚਲੇ ਗਏ ਉੱਥੋਂ। ਵਚਨ ਪੜ੍ਹੋ 'ਚ ਕੀ ਲਿਖਿਆ? ਵਚਨ 'ਚ ਲਿਖਿਆ ਹੈ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਬੇੜੀ 'ਚ ਬਿਠਾ ਕੇ ਕਹਿੰਦਾ ਤੁਸੀਂ ਜਾਓ ਮੇਰੇ ਤੋਂ ਅੱਗੇ, ਅਤੇ ਕਲਾਮ 'ਚ ਲਿਖਿਆ ਆਪੇ ਭੀੜ ਨੂੰ ਵਿਦਾ। ਸਵਰਗ ਦਾ ਪਰਮੇਸ਼ੁਰ ਧਰਤੀ 'ਤੇ ਬੰਦਿਆਂ ਦੇ ਵਿੱਚ ਰਹਿਣ ਲਈ ਆਇਆ ਜੀ, ਬੰਦਿਆਂ ਦੇ ਵਿੱਚ ਆਪਣੇ ਆਪ ਨੂੰ ਐਡਾ ਨਿਆਰਾ ਕਰਕੇ ਡਰਾਮਾ ਕਰਨ ਲਈ ਨਹੀਂ ਆਇਆ ਕਿ ਮੈਂ ਤਾਂ ਬਹੁਤ ਖਾਸ ਹੈ, ਮੈਂ ਬਾਕੀਆਂ ਵਰਗਾ ਨਹੀਂ, ਮੈਨੂੰ ਪਾਪਾ ਕਹਿ ਲਓ ਤੁਸੀਂ, ਮੈਨੂੰ ਕਹਿ ਸਕਦੇ ਜੇ ਪਾਪਾ। ਯਿਸੂ ਮਸੀਹ ਨੇ ਜਿਹੜਾ ਕਿਹਾ ਹੈ ਕਿ ਕਿਸੇ ਨੂੰ ਧਰਤੀ 'ਤੇ ਪਿਓ ਨਾ ਕਹੀਂ, ਉਹ ਚੀਜ਼ ਰੱਦ ਹੋ ਜਾਂਦੀ ਹੈ, ਮੇਰੇ ਕੋਲ ਅਥਾਰਿਟੀ ਹੈ ਉਹਨੂੰ ਰੱਦ ਕਰਨ ਦੀ। ਯਿਸੂ ਮਸੀਹ ਦੇ ਮੂੰਹ 'ਚ ਨਿਕਲੇ ਸ਼ਬਦਾਂ ਨੂੰ ਰੱਦ ਕਰਨ ਦੀ ਕਿਸੇ ਦੀ ਔਕਾਤ ਹੈ ਸਾਡੇ 'ਚ? ਹੈ ਕਿਸੇ 'ਚ? ਸੰਤ ਪਲੂਸ ਕੋਲ ਵੀ ਨਹੀਂ ਹੈ, ਸੰਤ ਪਤਰਸ ਕੋਲ ਵੀ ਨਹੀਂ ਹੈ। ਹਾਲੇਲੂਇਆ ਹਾਲੇਲੂਇਆ ਹਾਲੇਲੂਇਆ। ਪ੍ਰਭੂ ਕਹਿੰਦਾ ਸ਼ਿਲੋਹ 'ਚ ਜਾਓ। ਕੀ ਕਹਿੰਦਾ ਪ੍ਰਭੂ? ਪ੍ਰਭੂ ਕਹਿੰਦਾ ਪੜ੍ਹੋ ਇਹਨਾਂ ਕਲਾਮਾਂ ਨੂੰ, ਪੁਰਾਣੇ ਜਿਹੜੇ 'ਚ ਲਿਖੇ ਗਏ ਨੇ, ਉਹਨਾਂ ਦੇ ਜੀਵਨ ਨੂੰ ਪੜ੍ਹੋ, ਉਹਨਾਂ ਦਾ ਹਾਲ ਕੀ ਹੋਇਆ, ਪੜ੍ਹ ਕੇ ਅਤੇ ਆਪਣੀ ਜ਼ਿੰਦਗੀ ਨੂੰ ਕੀ ਕਰੋ। ਪ੍ਰਭੂ ਕਹਿੰਦਾ ਸ਼ਿਲੋਹ 'ਚ ਜਾਓ। ਕੀ ਕਹਿੰਦਾ? ਵੇਅਰ ਆਈ ਸੈਟ ਮਾਈ ਨੇਮ ਐਟ ਫਸਟ, ਉੱਥੇ ਵੀ ਮੈਂ ਆਪਣਾ ਨਾਂ ਰੱਖਿਆ ਸੀ, ਸ਼ਿਲੋਹ 'ਚ ਮੈਂ ਆਪਣਾ ਨਾਂ ਸਥਾਪਿਤ ਕੀਤਾ ਸੀ। ਐਂਡ ਸੀ ਵਟ ਆਈ ਡਿਡ ਫੋਰ ਦਾ ਵਿਕਡਨੈਸ ਆਫ ਮਾਈ ਪੀਪਲ, ਦੇਖ ਮੈਂ ਸ਼ਿਲੋਹ ਦੀ ਹੈਕਲ ਦਾ ਹਾਲ ਕੀ ਕੀਤਾ। ਕਿਉਂ ਕੀਤਾ ਹੈ? ਕਿਉਂਕਿ ਮੇਰੇ ਯਾਜਕ ਲੁੱਚੇ ਸੀ, ਮੇਰੇ ਯਾਜਕ ਹਰਾਮਖੋਰ ਸੀ, ਅਤੇ ਮੇਰੀ ਹੈਕਲ ਦੇ ਅੰਦਰ ਪਾਪ ਅਤੇ ਬਦਕਾਰੀ ਸੀ। ਅੱਜ ਕਲੀਸੀਆ ਦੇ ਅੰਦਰ ਪਾਪ ਹੈ, ਜਨਾਹਕਾਰੀ, ਲੁੱਚਪੁਣਾ, ਹਰਾਮਕਾਰੀ, ਹਰ ਤਰ੍ਹਾਂ ਦੇ ਗੰਦੇ ਕੰਮ ਹੈ। ਕਲੀਸੀਆ ਤੇਜਸਵੀ ਨਹੀਂ ਹੈ, ਕਲੀਸੀਆ ਦੇ ਕੋਲ ਨੂਰ ਨਹੀਂ ਹੈ ਪ੍ਰਭੂ ਦਾ। ਵਚਨ 'ਚ ਲਿਖਿਆ ਉਹ ਬੇਝੁਰੀਆਂ ਦੇ ਬਗੈਰ, ਦਾਗ ਅਤੇ ਧੱਬਿਆਂ ਦੇ ਬਗੈਰ ਇੱਕ ਜਲਾਲੀ ਲਾੜੀ ਏ, ਜਿਹਦੇ ਸਰੀਰ ਦੇ ਵਿੱਚੋਂ ਰੋਸ਼ਨੀ ਫੁੱਟ ਰਹੀ ਏ, ਜਿਹਨੂੰ ਦੁਲਾ ਲੈਣ ਲਈ ਆ ਰਿਹਾ ਹੈ। ਅਤੇ ਕੀ ਲਿਖਿਆ ਹੈ? ਪ੍ਰਭੂ ਕੀ ਕਹਿੰਦਾ? 13 ਵਚਨ ਪੜ੍ਹੋ, ਦਾ 13 ਵਚਨ ਜਲਦੀ ਨਾਲ। ਹੁਣ ਇਸ ਲਈ ਕਿ ਤੁਸੀਂ ਇਹ ਸਾਰੇ ਕੰਮ ਕੀਤੇ, ਯਹੋਵਾ ਦਾ ਵਾਕ ਹੈ, ਅਤੇ ਜਦ ਮੈਂ ਤੁਹਾਡੇ ਨਾਲ ਮੂੰਹ ਹਨੇਰੇ ਬੋਲਦਾ ਰਿਹਾ, ਤੁਸਾਂ ਮੇਰੀ ਗੱਲ ਨਾ ਸੁਣੀ, ਤਦ ਜਦ ਮੈਂ ਤੁਹਾਨੂੰ ਦੱਸਿਆ ਤੁਸਾਂ ਉੱਤਰ ਨਾ ਦਿੱਤਾ, ਤਦ ਮੈਂ ਇਸ ਘਰ ਨਾਲ
जेड़ा मेरे नाम दा खंदा है, जिसने उत्ते तुहाडा भरोसा रखिया है, जेड़ा मैं तुहानू अते तुहाडे प्यो दादियां नू दित्ता ओ करांगा जो मैं शिलोह विच कीता। की कहंदा यहोवा? कहंदा शिलोह दी हैकल दा मैं शिलोह दी हैकल नू मैं तोड़ दित्ता सी। इसराइली लोग मोढ़ियां दे उत्ते ऐद दा संदूक रख के फिलिश्तियां नाल लड़नगे ते की करदे सी? हालेलुया गीत गांदे सी, जो जंग जिन्हां दी लड़दा यहोवा, चुपचाप खड़े रहो, यहोवा जंग लड़ेगा। यहोवा ने तुहाडी मासा लड़ाई नहीं जे लड़नी, जे पाप है तुहाडे जीवन च, जे बदकारी हरामकारी लुचपुणे दे नाल गंदा जीवन जीउंदे हो ना ते गीत गाई जांदे हो, चुपचाप खड़े रहो, ते फिर मैं तुहानू ये सलाह देवांगा कोई हीला वसीला कर लो। शैतान ने बुलडोजर की तरह आके ना तुहाडा पापड़ बना देना। चुपचाप वह खड़े रहन जिन्हों का जीवन धर्मी है, जिन्हों का जीवन पवित्र है, जिन्हों के अंदर कलाम की जोत जग रही है, जेडे यहोवा के तालम ने उन्हों की लड़ाइया लड़ेगा। ये गीत कई जो गाते ना अजकल के गायक, ये ठग रहे ने लोगों को, क्योंकि पूरी तस्वीर नहीं दिखाते। पूरा कलाम, पूरी तस्वीर संत पलूस इफिसस की कलीसिया के लिए की करता है? घुटने टेक के दुआ कर रहा है, इफिसस के बजुर्गों मिल रहा है, तो की कहता उन्होंने? कहता मैं तुहाडे लई हंझू बहा बहा के दिन ते रात दुआवां कीतियां। उन्हें सचमुच कीतियां, एवें नहीं कही जा रहा, दिन रात तुहाडे लई दुआवां कीतियां। ते कहिंदा मैं तुहानू दिन ते रात ये पूरे का पूरा कलाम सिखाया है। अंग्रेजी च लिखिया होल कौंसल ऑफ गॉड, परमेश्वर की पूरी मनसा सिखाई है। सिर्फ बीजो ते वड्डो आला कलाम नहीं सिखाया, बीजो ते वड्डो, बीजो ते वड्डो, हंझुआं ना बीजो जकारियां ना वड्डो, यही नहीं कला सिखाया। जां सिर्फ ये नहीं सिखाया मैं तुहानू अगुआं दे अधीन रहो, जां सिर्फ मैं इहो कलाम नहीं सिखाया कि सारे दसवंध मोदी खाने च लियाओ, मैं तुहानू पूरा कलाम सिखाया जी, पूरी तस्वीर यहोवा दे वचन दी दित्ती है। लोकी धोखा कितना खांदे ने, कैलेंडर भेजिया हुंदा तीनाकरण साहब ने, उह लाया लोकां ने कंध दे उत्ते, उहते लिखिया आज से तुझे मैं आशीष दूंगा। वह बंदा महीना पलटदा जे खोलता जे कैलेंडर पे, लिखा आज से तुझे, वह कहना लै अज बड़ी खास गल होनी हैगा, हरामकार है, जीवन लुचपुणे च है, तो ऐत पढ़ रहे आज से मैं तुझे, तू अज कोई बहुत वड्डा सप्प कढ़िया जिहड़ी तैनूं शीश देनी उहने, क्योंकि पूरा वचन नहीं पढ़िया जा रहा। हजेई 2:8 ऐत पढ़ी जा रही, उतरियां नहीं पढ़ी जा रही है। फिर अगला महीना पलटनगे, आ जाएगा ना तो तुझे मैं कभी छोड़ूंगा ना कभी, ते बंदा पाप दे विच किन्ना गुरूर होएगा, जो होगा तेरे मैनू छड़ना, मैनू त्यागना नहीं। पहलियां 7 ऐतां नहीं पढ़ रहे, उत्थे लिखिया जे माँ बाप दा आज्ञाकारी होवे, जे अपनी पति दे नाल पत्नी नाल वफादारी होवे, जां पति पत्नी पति नाल ते पति पत्नी नाल वफादारी होवे, हरामकारी ना होए, लुचपुणा ना होए, जे इस तरह के गंदे काम तुहाडे जीवन च ना होण, तद 8वीं ऐत च वादा कर रहा मैं तैनू ना छड्डांगा ते ना। ये वायदियां दी किताब है, लेकिन वायदियां दी शर्तां है। इहदे च लिखिया जे तू मेरे हुक्मां नूं मन च तला के सुने ते पूरे दिल दे नाल मेरी विधियां दी पालना करें, तद मैं तैनू आशीर्वाद देवांगा। हालेलुया, तुसी अद्धी ऐत नहीं कढ सकदे विच्चों, ते उहनूं लाओ अपने जीवन ते, ते धोखा खाओगे बहुत वड्डा। इसराइल ने धोखा खाधा, प्रभु कहिंदा तुसी झूठियां दे कलाम दे उत्ते तवक्कल कीता, झूठे नबियां दी झूठियां गल्लां दे उत्ते तवक्कल कीता। तुसी सोचिया कि ये हैकल ते आली शान है, वह भी जयकारे लांदे जा रहे सन, वह सोचते सन फिलिश्तियां नूं अहीं वढ देणा जे। 70,000 इसराइली मारिया फिलिश्तियां ने, ते ऐद दे संदूक नूं चोरी करके लै गए। वह ऐद दा संदूक जिहनूं ऊजा नाम दा लाया सी माड़ा जिहा, ते उत्थे ही पाकरू ने फड़का दित्ता सी उहनूं, उत्थे मर गया, उहदी लाश गिर गई, क्योंकि उन्हें ऐद दे संदूक नूं गंदे हत्थां दे नाल छूण दी कोशिश कीती। उहीओ पवित्र ऐद दा संदूक यहोवा ने फिलिश्तियां दे हवाले कर दिता जी, जिहड़े मूर्तियां दी पूजा करदे आ। उन्हां ने ऐद दे संदूक नूं लिजा के दगौन देवता दे मंदर च रखता। दगौन कौन सी? दगौन देवता, वह अद्धा मच्छी सी ते अद्धा बंदा सी। साडे देश च हैगा ना इदां दा देवता इक, हैं? ये पूरी दुनिया च उही चीज़ है जिहनूं ख्वाजा करके मनदे लोग। ਇਹ ਉਹ ਦੇਵਤਾ ਸੀ ਦਗੋਨ, ਉਹਦਾ ਮੰਦਰ ਬਹੁਤ ਉੱਚਾ ਸੀ, ਉਹਦੇ ਮੰਦਰ ਦੀ ਵੱਡੀ ਮੂਰਤ ਦੇ ਅੱਗੇ ਯਹੋਵਾ ਦੇ ਐਦ ਦਾ ਸੰਦੂਕ ਰੱਖਿਆ, ਤੇ ਯਹੋਵਾ ਦੇ ਐਦ ਦੇ ਸੰਦੂਕ ਦੇ ਜਲਾਲ ਨੇ ਦੇਵਤਾ ਦਾ ਬੈਂਡ ਵਜਾਤਾ, ਸਵੇਰੇ ਉਹਦੇ ਟੁਕੜੇ ਟੁਕੜੇ ਹੋਏ ਪਏ ਸੀ, ਤੇ ਉਹ ਡਰ ਗਏ। ਕਿਉਂ? ਕਿਉਂਕਿ ਉਹਨਾਂ ਦੇ ਫੋੜੇ ਨਿਕਲ ਆਏ, ਤੇ ਉਹਨਾਂ ਦੇ ਖੱਤਿਆਂ ਦੀ ਸਾਰੀ ਫਸਲ ਚੂਹੇ ਖਾ ਗਏ, ਤੇ ਉਹ ਫਰਿਸ਼ਤੀ ਡਰ ਗਏ। ਉਹਨਾਂ ਦੇ ਪੁਰਖਿਆਂ ਨੇ ਆਪਸ 'ਚ ਮਿਲ ਕੇ ਸਲਾਹ ਕੀਤੀ, ਇਹ ਇਜ਼ਰਾਈਲੀਆਂ ਦਾ ਦੇਵਤਾ ਬੜਾ ਖਤਰਨਾਕ ਹੈ, ਇਹਨਾਂ ਦਾ ਪਰਮੇਸ਼ਰ ਤੇ ਬਹੁਤ ਮਾਰਦਾ ਜੇ। ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ 6 ਚੂਹੇ ਬਣਾਏ ਸੋਨੇ ਦੇ, ਤੇ ਉਹ ਜਿਹੜੇ ਇੱਥੇ ਗੁੰਮਟ ਨਿਕਲ ਆਉਂਦੇ ਨਾ, ਕੀ ਕਹਿੰਦੇ, ਟਿਊਮਰ ਅੰਗਰੇਜ਼ੀ 'ਚ ਲਿਖਿਆ, ਇਹਨਾਂ ਦੇ ਫੋੜੇ ਨਿਕਲ ਆਏ,
ਉਹ ਫੋੜੇ ਬਣਾਏ ਸੋਨੇ ਦੇ ਤੇ ਐਦ ਦੇ ਸੰਦੂਕ ਦੇ ਉੱਤੇ ਰੱਖੇ ਤੇ ਐਦ ਦੇ ਸੰਦੂਕ ਨੂੰ ਆਪਣੀ ਹੱਦਾਂ ਤੋਂ ਬਾਹਰ ਕਰ ਆਏ ਤੇ ਮੱਥਾ ਟੇਕਿਆ ਪਰਮੇਸ਼ਰ ਸਾਡੀ ਹੱਦਾਂ ਚੋਂ ਗੈਰ ਕੌਮਾਂ ਦਾ ਸਤਿਕਾਰ ਕਰਦੀਆਂ ਪਰ ਜਿਹੜੇ ਉਹਦੇ ਆਪਣੇ ਉਹਨਾਂ ਨੂੰ ਯਹੋਵਾ ਦਾ ਸਤਿਕਾਰ ਕਰਨਾ ਨਹੀਂ ਆਉਂਦਾ ਲਿਖਿਆ ਪ੍ਰਭੂ ਕਹਿੰਦਾ ਹੈ ਕਿ ਮੈਂ ਜਿਹੜਾ ਹਾਲ ਕੀਤਾ ਨਾ ਉਹਦਾ ਸ਼ਿਲੋਹ ਦਾ ਉਹੀ ਉਹ ਹਾਲ ਇਸ ਹੈਕਲ ਦਾ ਵੀ ਤੁਹਾਨੂੰ ਪਤਾ ਹੈ ਨਬੂਕ ਦੇ ਨਸਰ ਆਇਆ ਤਿੰਨ ਵਾਰੀ ਲੋਕਾਂ ਨੂੰ ਗੁਲਾਮ ਬਣਾ ਕੇ ਲਗਿਆ ਜਿਰਮੀਆਂ ਸੱਚਾ ਨਬੀ ਸੀ ਜਿਰਮੀਆਂ ਇਸਰਾਇਲੀਆਂ ਨੂੰ ਕਹਿੰਦਾ ਸੀ ਆਪਣੇ ਆਪ ਨੂੰ ਕਸਦੀਆਂ ਦੇ ਹਵਾਲੇ ਕਰ ਦਿਓ 70 ਸਾਲ ਦੀ ਸਜ਼ਾ ਤੁਹਾਡੇ ਉੱਤੇ ਤੁਹਾਨੂੰ ਪਤਾ ਸਜ਼ਾ ਕਿਉਂ ਆਈ 70 ਸਾਲ ਦੀ ਮੇਰੇ ਕੋਲ ਹੁਣ ਵੇਲਾ ਨਹੀਂ ਦੱਸਣ ਦਾ ਦਾਨੀਅਲ ਨਬੀ ਦੀ ਕਿਤਾਬ 9:24 ਪੜ੍ਹਿਓ 70 ਸਾਲਾਂ ਦੀ ਸਜ਼ਾ ਦਾ ਜ਼ਿਕਰ ਕਰਦਾ ਨੂੰ ਕੌਣ ਜਬਰਾਇਲ ਤੇਰੀ ਕੌਮ ਨੂੰ 70 ਸਾਲਾਂ ਦੀ ਸਜ਼ਾ ਯਹੋਵਾ ਨੇ ਦਿੱਤੀ ਹੈ ਉਹਦੀ ਵਜ੍ਹਾ ਕੀ ਸੀ ਉਹਦੀ ਵਜ੍ਹਾ ਮਿਲੇਗੀ ਲੇਵੀ ਵਿਵਸਥਾ 26:34-35 'ਚ ਲੇਵੀ ਵਿਵਸਥਾ 26:43 'ਚ ਦੂਜਾ ਇਤਿਹਾਸ 36:21 'ਚ ਕੀ ਉਹਦੀ ਵਜ੍ਹਾ ਸੀ ਪਰਮੇਸ਼ੁਰ ਯਹੋਵਾ ਨੇ ਇਸਰਾਇਲੀਆਂ ਨੂੰ ਕਿਹਾ ਸੀ 6 ਸਾਲ ਧਰਤੀ 'ਤੇ ਹਲ ਵਾਹਿਓ 6 ਸਾਲ ਫਸਲ ਪੈਦਾ ਕਰਿਓ 7ਵੇਂ ਸਾਲ ਧਰਤੀ ਨੂੰ ਆਰਾਮ ਦੇਣਾ ਲੇਕਿਨ ਇਸਰਾਇਲੀਆਂ ਨੇ ਗੱਲ ਮੰਨੀ ਨਹੀਂ ਤੁਸੀਂ ਮੰਨੋਗੇ ਜੇ ਪਰਮੇਸ਼ੁਰ ਤੁਹਾਨੂੰ ਕਹੇ ਭਾਈ ਸੋਮਵਾਰ ਨੂੰ ਦੁਕਾਨ ਨਹੀਂ ਜੇ ਖੋਲ੍ਹਣੀ ਦਿਹਾੜੀ 'ਤੇ ਨਹੀਂ ਜਾਣਾ ਹੈਂ ਹੁਣ ਵੇਖ ਲਓ ਲੋਕ ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਨਾ ਬੰਦਗੀ 'ਤੇ ਚੱਲਣਾ ਨਹੀਂ ਭਾਰਤ 'ਚ ਸਾਡੀ ਦਿਹਾੜੀ ਟੁੱਟ ਜਾਣੀ ਹੈ ਘਰ 'ਚ ਬੈਠੇ ਰਹੇ ਆ 5-5, 6-6 ਮਹੀਨੇ ਹੁਣ ਨਹੀਂ ਦਿਹਾੜੀ ਟੁੱਟੀ ਕੋਈ ਹੈਂ ਜਦੋਂ ਯਹੋਵਾ ਕਹਿੰਦੇ ਸੀ ਸਾਡੀ ਤਾਂ ਦਿਹਾੜੀ ਟੁੱਟ ਜਾਣੀ ਹੈ ਮੈਂ ਕਈਆਂ ਨੂੰ ਦਿਹਾੜੀ ਦੇ ਕੇ ਬੰਦਗੀ ਸਮਝ ਗਏ ਜੀ ਕ੍ਰਿਸਚਨਾਂ ਨੇ ਫਰੀ ਦੀਆਂ ਚੀਜ਼ਾਂ ਲੈਣੀਆਂ ਸਿੱਖੀਆਂ ਜੇ ਇਸ ਲਈ ਕ੍ਰਿਸਚਨ ਗਰੀਬ ਦੇ ਗਰੀਬ ਜੇ ਗਰੀਬੀ ਨਹੀਂ ਜੀ ਇਸ ਕਲਾਮ ਦੇ ਵਿੱਚ ਇਹ ਕਲਾਮ ਦੇ ਵਿੱਚ ਬਰਕਤ ਜੇ ਪ੍ਰਭੂ ਦੇ ਨਾਲ ਸਹੀ ਚੱਲਿਆ ਹੁੰਦਾ ਤੇ ਕਿਉਂ ਜੇ ਗਰੀਬੀ ਗੁਰਬਤ ਇਹ ਇਸਰਾਇਲ ਦਾ ਜਿਹੜਾ ਘਰਾਣਾ ਹੈ ਮੇਰੇ ਕੋਲ ਵੇਲਾ ਨਹੀਂ ਤੁਹਾਨੂੰ ਦੱਸਾਂ ਮੈਂ ਤੁਹਾਨੂੰ 2-3 ਘੰਟੇ ਪੂਰਾ ਐਕਸਪਲੇਨ ਕਰਾਂ ਵਿਖਾਵਾਂ ਤੇ ਤਾਂ ਵੀ ਗੱਲ ਮਤਲਬ ਕਿਸੇ ਸਿਰੇ 'ਤੇ ਨਹੀਂ ਪਹੁੰਚਣੀ ਕਿਸ ਤਰ੍ਹਾਂ ਇਸਰਾਇਲ ਦੇ ਉੱਤੇ ਲਾਨਤਾਂ ਆਈਆਂ ਕਿਸ ਤਰ੍ਹਾਂ ਇਸਰਾਇਲ ਦੇ ਉੱਤੇ ਭਿਅੰਕਰ ਸਜ਼ਾਵਾਂ ਆਈਆਂ ਉਹ ਧਰਤੀ ਦੇ ਕੋਨੇ ਕੋਨੇ 'ਚ ਕਿਉਂ ਤਿੱਤਰ ਬਿੱਤਰ ਹੋਏ ਦੁਨੀਆਂ ਦੀ ਕੌਮਾਂ ਦੀ ਗੁਲਾਮੀ ਕਿਉਂ ਕੱਟੀ ਉਹਨਾਂ ਨੇ ਕਿਉਂ ਉਹਨਾਂ ਨੂੰ ਮਾਰਿਆ ਗਿਆ ਕੁਚਲਿਆ ਗਿਆ ਕਿਉਂ ਕਿਉਂਕਿ ਉਹ ਪਾਪ ਕਰਨ ਤੋਂ ਹਟਦੇ ਉਹ ਪਰਮੇਸ਼ੁਰ ਦੀ ਇਹਦੇ ਵਿੱਚ ਪਰਮੇਸ਼ੁਰ ਦੀ ਵਾਚਾ ਏ ਉਹ ਵਾਚਾ ਦੀ ਬਰਕਤ ਤੁਹਾਡੇ 'ਤੇ ਆਉਣੀ ਹੈ ਜੇ ਤੁਸੀਂ ਸਹੀ ਚੱਲੋਗੇ ਅਤੇ ਉਹ ਵਾਚਾ ਦੀ ਲਾਨਤ ਵੀ ਆਉਣੀ ਹੈ ਜੇ ਤੁਸੀਂ ਗਲਤ ਚੱਲੋਗੇ ਹਾਲੇਲੂਇਆ ਅਤੇ ਕੀ ਕਹਿੰਦਾ ਪ੍ਰਭੂ ਕੀ ਕਹਿੰਦਾ ਹੈ ਪੜ੍ਹੋ ਅੱਗੇ ਆਪਾਂ ਇੱਥੇ ਵਾਪਸ ਆਈਏ ਪ੍ਰਭੂ ਕੀ ਕਹਿੰਦਾ ਕਹਿ ਰਿਹਾ ਜਿਰਮੀਆਂ ਨੂੰ ਕਹਿ ਰਿਹਾ ਪਰਮੇਸ਼ੁਰ ਕਹਿ ਰਿਹਾ ਹੈ ਇਸ ਕੌਮ ਦੇ ਲਈ ਹੁਣ ਦੁਆ ਬਹੁਤ ਖਤਰਨਾਕ ਗੱਲ ਹੈ ਜੇ ਪਰਮੇਸ਼ੁਰ ਸਾਨੂੰ ਕਵੇ ਜਿਹੜੇ ਇੱਥੇ ਸੇਵਕ ਬੈਠੇ ਆ ਇਹਨਾਂ ਲਈ ਦੁਆ ਨਹੀਂ ਕਰਨੀ ਹੁਣ ਇਹਦਾ ਮਤਲਬ ਤੁਹਾਡਾ ਬਹੁਤ ਮਾੜਾ ਟਾਈਮ ਪਰਮੇਸ਼ੁਰ ਨੇ ਕੜੀ ਸਜ਼ਾ ਦੇਣ ਦਾ ਇਰਾਦਾ ਪਰਮੇਸ਼ੁਰ ਕਹਿ ਰਿਹਾ ਜੇ ਹੁਣ ਦੁਆ ਨਾ ਕਰੀ ਅੱਗੇ ਪੜ੍ਹੋ ਕੀ ਲਿਖਿਆ ਤੂੰ ਇਸ ਪ੍ਰਜਾ ਲਈ ਪ੍ਰਾਰਥਨਾ ਨਾ ਕਰੀ ਨਾ ਉਹਨਾਂ ਲਈ ਆਪਣੀ ਆਵਾਜ਼ ਚੁੱਕੀ ਨਾ ਆਵਾਜ਼ ਚੁੱਕੀ ਨਾ ਪ੍ਰਾਰਥਨਾ ਕਰੀ ਨਾ ਮੇਰੇ ਕੋਲ ਅਰਦਾਸ ਕਰੀ ਮੈਂ ਤੇਰੀ ਨਹੀਂ ਸੁਣਾਂਗਾ ਆ ਵੀ ਕਹਿ ਰਿਹਾ ਪਰਮੇਸ਼ੁਰ ਕਹਿੰਦਾ ਜੇ ਤੂੰ ਕਰੇਗਾ ਤੇ ਮੈਂ ਤੇਰੀ ਸੁਣਾਂਗਾ ਤੁਸੀਂ ਸੋਚ ਰਹੇ ਜੇ ਸਮਝ ਆ ਗਈ ਤੁਹਾਨੂੰ ਕਿੱਡੀ ਗੰਭੀਰ ਗੱਲ ਏ ਕੋਈ ਬੰਦਾ ਹੋਏ ਹੋਸਪਿਟਲ 'ਚ ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਏ ਉਹ ਸੋਚਦਾ ਹੋਏ ਇੱਕ ਪ੍ਰਭੂ ਦਾ ਪਵਿੱਤਰ ਜਨ ਆ ਕੇ ਮੇਰੇ ਲਈ ਦੁਆ ਕਰੇਗਾ ਸ਼ਾਇਦ ਉਹੀ ਮੇਰੀ ਆਸ ਹੈ ਤੇ ਉਹਨੂੰ ਬੁਲਾਏ ਤੇ ਉਹ ਪ੍ਰਭੂ ਦਾ ਬੰਦਾ ਕਵੇ ਵੀ ਮੈਨੂੰ ਯਹੋਵਾ ਨੇ ਤੇਰੇ ਲਈ ਦੁਆ ਕਰਨ ਤੋਂ ਮਨਾ ਕਰਤਾ ਸੋਚੋ ਕਿੱਡੀ ਗੰਭੀਰ ਗੱਲ ਹੋਈ ਉਸ ਇਨਸਾਨ ਦੇ ਲਈ ਪ੍ਰਭੂ ਕਹਿੰਦਾ ਇਹਨਾਂ ਲਈ ਦੁਆ ਨਾ ਕਰੀ ਕਿਉਂਕਿ ਇਸ ਕੌਮ ਨੇ ਉਹ ਰੇਖਾ ਜਿਹੜੀ ਲਾਲ ਲਕੀਰ ਸੀ ਉਹ ਲੰਘ ਗਿਆ ਏ ਹੁਣ ਇਹ ਵਾਪਸ ਆ ਨਹੀਂ ਸਕਦੇ ਹੁਣ ਇੱਕੋ ਇੱਕ ਵਸੀਲਾ ਏ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਏ ਦਾਨੀਅਲ ਨਬੀ
ਕੀ ਕਹਿੰਦਾ ਹੈ ਦਾਨੀਅਲ ਨਬੀ ਨੂੰ ਜਬਰਾਇਲ ਕਹਿੰਦਾ ਹੈ ਕਿ ਤੇਰੀ ਕੌਮ ਦੇ ਲਈ 70 ਹਫ਼ਤੇ ਮੁਕਰਰ ਕੀਤੇ ਗਏ ਹੈ ਤਾਂ ਕਿ ਉਹਨਾਂ ਦਾ ਛਿਨਾਲਾ ਉਹਨਾਂ ਦਾ ਪਾਪ ਉਹਨਾਂ ਦੀ ਬਦਕਾਰੀ ਧੋਤੀ ਜਾਏ 70 ਵਰੇ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ ਤੁਹਾਨੂੰ ਪਤਾ ਹੈ ਖੁਦਾਵੰਦ ਯਿਸੂ ਮਸੀਹ ਨੇ ਜਿਹੜੇ ਸਾਡੇ ਪਾਪ ਸਨ ਜਿਹੜੀ ਸਾਡੀ ਲਾਹਨਤਾਂ ਸਨ ਜਿਹੜੀ ਸਾਡੀ ਬਦਕਾਰੀਆਂ ਸਨ ਜਿਹੜੇ ਸਾਡੇ ਗੰਦੇ ਤੇ ਘਿਨਾਉਣੇ ਕੰਮ ਸਨ ਯਿਸੂ ਮਸੀਹ ਨੇ ਉਹਦੀ ਪੈਨਲਟੀ ਚੁੱਕ ਲਈ ਜੀ ਆਪਣੇ ਉੱਤੇ ਕੀ ਚੁੱਕ ਲਈ ਜੀ ਯਿਸੂ ਮਸੀਹ ਨੇ ਯਹੋਵਾ ਦਾ ਦੰਡ ਆਪਣੇ ਉੱਤੇ ਲੈ ਲਿਆ ਯਿਸੂ ਮਸੀਹ ਨੇ ਯਹੋਵਾ ਦੇ ਨਿਆਂ ਨੂੰ ਆਪਣੇ ਉੱਤੇ ਝੱਲ ਲਿਆ ਯਹੋਵਾ ਦਾ ਨਿਆਂ ਕੋਈ ਝੱਲ ਨਹੀਂ ਸੀ ਸਕਦਾ ਯਿਸੂ ਮਸੀਹ ਦੇ ਖੂਨ ਨੇ ਯਹੋਵਾ ਦੇ ਨਿਆਂ ਨੂੰ ਆਪਣੇ ਵਿੱਚ ਜਜ਼ਬ ਕਰ ਲਿਆ ਮਨੁੱਖ ਜਾਤੀ ਦੇ ਪਾਪ ਦਾ ਮਨੁੱਖ ਜਾਤੀ ਦੀ ਬਦਕਾਰੀ ਦਾ ਹਰਾਮਕਾਰੀ ਦਾ ਲੁੱਚਪੁਣੇ ਦਾ ਗੰਦੇ ਕੰਮਾਂ ਦਾ ਪ੍ਰਭੂ ਯਿਸੂ ਮਸੀਹ ਦੇ ਲਹੂ ਨੇ ਪੈਨਲਟੀ ਚੁੱਕ ਲਈ ਜੇ ਲੇਕਿਨ ਅਗਰ ਹੁਣ ਤੁਸੀਂ ਪਾਪ ਕਰੋਗੇ ਬਦਕਾਰੀ ਕਰੋਗੇ ਤੇ ਉਹਦੇ ਸਿਲੇ ਤੁਹਾਨੂੰ ਭੁਗਤਣੇ ਇਹ ਨਾ ਸੋਚਿਓ ਕਿ ਤੁਹਾਨੂੰ ਸਿਲਾ ਨਹੀਂ ਭੁਗਤਣਾ ਪਏਗਾ ਹਰਾਮਕਾਰੀ ਜਨਾਹਕਾਰੀ ਕਰੋਗੇ ਸਜ਼ਾ ਆਏਗੀ ਉਹਦੀ ਯਿਸੂ ਮਸੀਹ ਨੇ ਪੈਨਲਟੀ ਲਈ ਜੇ ਲੇਕਿਨ ਉਹਦੇ ਕੌਨਸੀਕੁਐਂਸਿਸ ਜਿਹੜੇ ਨੇ ਸਮਝ ਰਹੇ ਜੇ ਮੈਂ ਇੱਕ ਵਾਰ ਗਿਆ ਇੱਕ ਜਗ੍ਹਾ ਹਿਮਾਚਲ 'ਚ ਬਹੁਤ ਉੱਚੀ ਜਗ੍ਹਾ ਉੱਥੇ ਹਿਮਾਚਲ 'ਚ ਬਹੁਤ ਉੱਚੇ ਪਹਾੜ ਦੇ ਉੱਤੇ ਇੱਕ ਤਲਾਓ ਬਣਿਆ ਔਰ ਉਸ ਤਲਾਓ ਦੇ ਵਿੱਚ ਉਹ ਤਲਾਓ ਹੋਏਗਾ ਇੱਥੋਂ ਲੈ ਕੇ ਉਹ ਪਰੇ ਤੱਕ ਇਸ ਤੋਂ ਵੀ ਕਾਫੀ ਵੱਡਾ ਹੈ ਔਰ ਮੈਂ ਰਾਤ ਦੇ ਵੇਲੇ ਬਿਲਕੁਲ ਉੱਪਰ ਜਾ ਕੇ ਉੱਥੇ ਬਾਈਕ ਆਪਣਾ ਲਾਇਆ ਮੈਨੂੰ ਕਿਸੇ ਨੇ ਦੱਸਿਆ ਸੀ ਇਸ ਤਲਾਓ ਦੇ ਵਿੱਚ ਮੱਛੀਆਂ ਬਹੁਤ ਹੈ ਪਰ ਇੱਥੇ ਦੀ ਮੱਛੀਆਂ ਨੂੰ ਕੋਈ ਪਕੜਦਾ ਨਹੀਂ ਹੈ ਅਤੇ ਰਾਤ ਦਾ ਵੇਲਾ ਸੀ ਮੈਂ ਬਿਲਕੁਲ ਉੱਥੇ ਬਾਈਕ ਲਗਾਇਆ ਮੈਂ ਕਿਹਾ ਮੈਂ ਦੇਖਣਾ ਚਾਹੁੰਦਾ ਮੈਂ ਤਲਾਓ ਦੇ ਕੰਢੇ ਖੜ੍ਹਾ ਹੋਇਆ ਅਤੇ ਮੈਂ ਦੇਖਿਆ ਬਹੁਤ ਮੱਛੀਆਂ ਮੈਨੂੰ ਦਿਖ ਰਹੀਆਂ ਸੀ ਮੈਂ ਮੋਬਾਈਲ ਦੀ ਲਾਈਟ ਕੀਤੀ ਮੱਛੀ ਇੰਨੀ ਕੀ ਪੁੱਛੋ ਨਾ ਤੁਸੀਂ ਬਹੁਤ ਮੱਛੀ ਸੀ ਉਹਦੇ ਵਿੱਚ ਅਤੇ ਮੈਂ ਨਾ ਇਸ ਤਰ੍ਹਾਂ ਹੀ ਖੜ੍ਹੇ ਖੜ੍ਹੇ ਨੇ ਇੱਕ ਪੱਥਰ ਚੱਕਿਆ ਛੋਟਾ ਜਿਹਾ ਕੰਕਰ ਅਤੇ ਮੈਂ ਇਸ ਤਰ੍ਹਾਂ ਜ਼ੋਰ ਦੀ ਵਿੱਚ ਮਾਰ ਦਿੱਤਾ ਕੰਕਰ ਜਦੋਂ ਮੈਂ ਕੰਕਰ ਵਿੱਚ ਮਾਰਿਆ ਤਾਂ ਮੈਨੂੰ ਦੁੱਖ ਲੱਗਾ ਮੈਂ ਕਿਹਾ ਪੱਥਰ ਕਿਸੇ ਮੱਛੀ ਦੇ ਵੱਜੇਗਾ ਜਾ ਕੇ ਅਤੇ ਮੈਂ ਨਾ ਇੱਕਦਮ ਹੀ ਆਪਣੇ ਦਿਲ 'ਚ ਪ੍ਰਾਰਥਨਾ ਕੀਤੀ ਕਿ ਪ੍ਰਭੂ ਇਹ ਪੱਥਰ ਕਿਸੇ ਮੱਛੀ ਦੇ ਵੱਜਣ ਨਾ ਲਈ ਅਤੇ ਇੱਕਦਮ ਮੇਰੇ ਅੰਦਰੋਂ ਆਵਾਜ਼ ਆਈ ਕਿ ਇਹ ਪੱਥਰ ਕਿਸੇ ਵੀ ਮੱਛੀ ਦੇ ਵੱਜੇਗਾ ਨਹੀਂ ਲੇਕਿਨ ਮੈਨੂੰ ਇੱਕ ਚੀਜ਼ ਹੋਰ ਕੀ ਪ੍ਰਭੂ ਨੇ ਕਹੀ ਪ੍ਰਭੂ ਕਹਿੰਦਾ ਤਲਾਬ ਦੇ ਵਿੱਚ ਦੇਖ ਮੈਂ ਫਿਰ ਲਾਈਟ ਜਲਾ ਕੇ ਤਲਾਬ 'ਚ ਦੇਖਿਆ ਜਦੋਂ ਮੈਂ ਤਾਂ ਪੱਥਰ ਮਾਰਿਆ ਪ੍ਰਭੂ ਨੇ ਮੱਛੀ ਨੂੰ ਨਹੀਂ ਲੱਗਣ ਦਿੱਤਾ ਲੇਕਿਨ ਮੇਰੇ ਪੱਥਰ ਮਾਰਨ ਦੇ ਨਾਲ ਤਲਾਬ ਦੇ ਵਿੱਚ ਲਹਿਰਾਂ ਪੈਦਾ ਹੋਈਆਂ ਪ੍ਰਭੂ ਨੇ ਕਿਹਾ ਲਹਿਰਾਂ ਨਹੀਂ ਵੀ ਮਿਟਣੀਆਂ ਸਮਝ ਰਹੇ ਮੇਰੀ ਗੱਲ ਪੱਥਰ ਮਾਰਨ ਦੇ ਨਾਲ ਜਿਹੜੀ ਸਮੁੰਦਰ ਦੇ ਵਿੱਚ ਤਲਾਅ 'ਚ ਲਹਿਰਾਂ ਪੈਦਾ ਹੋਈਆਂ ਪ੍ਰਭੂ ਕਹਿੰਦਾ ਇਹ ਨਹੀਂ ਜੀ ਹਟਣੀਆਂ ਅਰਥਾਤ ਸਮਝੇ ਕਿ ਤੁਹਾਡੇ ਪਾਪ ਦੀ ਸਜ਼ਾ ਕੀਮਤ ਉਹਨੇ ਭੋਗ ਲਈ ਜੇ ਉਹਦੀ ਪੈਨਲਟੀ ਉਹਨੇ ਚੱਕ ਲਈ ਜੇ ਲੇਕਿਨ ਹੁਣ ਜੇ ਤੁਸੀਂ ਬਦਕਾਰੀ ਕਰੋਗੇ ਉਹਦੀ ਸਜ਼ਾ ਤੁਹਾਡੇ 'ਤੇ ਆਉਣੀ ਹੈ ਹਰਾਮਕਾਰੀ ਕਰੋਗੇ ਸਰੀਰ ਦੇ ਉੱਤੇ ਰੋਗ ਲਾਹਨਤਾਂ ਆਉਣਗੀਆਂ ਸਮਝ ਰਹੇ ਜੇ ਉਹ ਨਹੀਂ ਮਿਟਣ ਜੇ ਹੁਣ ਪੁੱਠੇ ਮਾਰਗਾਂ 'ਤੇ ਬਦਕਾਰੀ 'ਤੇ ਹਰਾਮਕਾਰੀ 'ਤੇ ਲੁੱਚਪੁਣੇ ਦੇ ਗੰਦੇ ਰਾਹ 'ਤੇ ਚੱਲੋਗੇ ਸਜ਼ਾ ਆਏਗੀ ਪ੍ਰਭੂ ਕਹਿੰਦਾ ਹੈ ਪ੍ਰਭੂ ਕਹਿੰਦਾ ਹੈ ਪ੍ਰਭੂ ਕੀ ਕਹਿੰਦਾ ਕਹਿੰਦਾ ਮੈਂ ਇਫਰਾਇਮ ਨੂੰ ਵੀ ਕੱਢ ਕੇ ਸੁੱਟ ਦਿੱਤਾ ਜਿਹੜੇ ਉਤਲੇ 10 ਗੋਤਰ ਸਨ ਉਹਨਾਂ ਨੂੰ 722 BC ਵਿੱਚ ਪਰਮੇਸ਼ਰ ਨੇ ਦੇ ਹਵਾਲੇ ਕਰ ਦਿੱਤਾ ਹੁਣ 586 BC 'ਚ ਇਹਨਾਂ ਨੂੰ ਭੇਜ ਰਿਹਾ ਯਹੋਵਾ 70 ਹਫ਼ਤਿਆਂ ਦੇ ਲਈ ਕਿੰਨੇ ਹਫ਼ਤਿਆਂ ਦੇ ਲਈ 70 ਇੱਕ ਹਫ਼ਤਾ 7 ਸਾਲ ਦਾ ਹੈ 70 × 7 490 ਸਾਲ 490 ਸਾਲ ਇਹ ਜਾ ਰਹੇ ਜੇ ਬਾਬਲ ਦੀ ਗੁਲਾਮੀ 'ਚ ਤੁਹਾਨੂੰ ਪਤਾ ਕਿਉਂ ਜਾ ਰਹੇ ਜੇ ਇਹ ਇਸ ਲਈ ਜਾ ਰਹੇ ਜੇ ਕਿਉਂਕਿ 490 ਸਾਲ ਇਜ਼ਰਾਇਲ ਦੇ ਉੱਤੇ ਜਿੰਨੇ ਰਾਜਿਆਂ ਨੇ ਰਾਜ ਕੀਤਾ ਉਹਨਾਂ ਨੇ ਧਰਤੀ ਨੂੰ 7ਵੇਂ ਸਾਲ ਆਰਾਮ ਨਹੀਂ ਲੈਣ ਦਿੱਤਾ ਸਮਝਦੇ ਜੇ 7ਵੇਂ ਸਾਲ ਧਰਤੀ ਆਰਾਮ ਕਰੇ ਕੁਝ ਨਹੀਂ ਪੈਦਾ ਕਰਨਾ ਵਚਨ 'ਚ ਲਿਖਿਆ ਅਤੇ ਜਿਹੜਾ ਆਪਣੇ ਆਪ ਧਰਤੀ ਦੇ ਵਿੱਚ ਪੈਦਾ ਹੋਏਗਾ ਗਰੀਬਾਂ ਦੇ ਲਈ ਹੈ ਇਹ ਪ੍ਰਭੂ ਨੇ ਕਿਹਾ ਸੀ ਪਰ ਇਸਰਾਇਲੀ ਲਾਲਚੀ ਸਨ ਕੀ ਸਨ ਹੋਰ ਇਕੱਠਾ ਕਰੀਏ ਹੋਰ ਇਕੱਠਾ ਕਰੀਏ ਹੋਰ ਕਮਾਈਏ ਥੋੜ੍ਹਾ ਹੋਰ ਇਕੱਠਾ ਹੋ ਜਾਵੇ ਇਹੀ ਉਹ ਚੀਜ਼ਾਂ ਪਾਦਰੀ ਦੱਸ ਰਹੇ ਜੇ ਉਹ ਪਾਦਰੀ ਜਿਹੜੇ ਯਿਸੂ ਦਾ ਪ੍ਰਚਾਰ ਕਰ ਰਹੇ ਜੇ ਪਤਾ ਕਿਹੜਾ ਯਿਸੂ ਜੇ ਇੱਦਾਂ ਉਹ ਚਿਰਾਗ ਨੂੰ ਰਗੜਦੇ ਜੇ ਇੱਥੇ ਸੋਨੇ ਦਾ ਚਿਰਾਗ ਰਗੜਦੇ ਉਹ 'ਚੋਂ ਜਿੰਨ ਨਿਕਲਦਾ ਜੇ ਇੱਕ ਉਹਦਾ ਉਹ ਜਿੰਨ ਉਹ ਜਿੰਨ ਕਹਿੰਦਾ ਬੋਲੋ ਜੀ ਕੀ ਕੰਮ ਕਰਾਉਣੇ ਯਿਸੂ ਮਸੀਹ ਤੋਂ ਤੁਸੀਂ ਹੁਣ ਹੈਂ ਇਸ ਤਰ੍ਹਾਂ ਦਾ ਯਿਸੂ ਪੇਸ਼ ਕਰ ਰਿਹਾ ਜਿਹੜਾ ਕੰਮ ਕਰਨ ਲਈ ਆ ਰਿਹਾ ਜੇ ਇਹਦੇ ਵਿੱਚ ਜਿਹੜਾ ਯਿਸੂ ਏ ਉਹ ਸਾਨੂੰ ਕੰਮ 'ਤੇ ਡਾ ਰਿਹਾ ਜੇ ਹੈਂ ਇਹਦੇ ਵਿੱਚ ਯਿਸੂ ਜੇ ਜਿਹੜਾ ਸਾਨੂੰ ਕੀ ਕਰ ਰਿਹਾ ਜੇ ਕੰਮ 'ਤੇ ਡਾ ਰਿਹਾ ਜੇ ਕਹਿੰਦਾ ਮੈਂ ਤੁਹਾਨੂੰ ਬੰਦੇ ਫੜਨ ਵਾਲੇ ਮਸ਼ੀਰੇ ਅਤੇ ਜੇ ਤੁਸੀਂ ਮੇਰਾ ਕੰਮ ਆਪੇ ਹੀ ਫਿਰ ਤੁਹਾਨੂੰ ਸਪੈਸ਼ਲ ਦੁਆ ਕਰਾਉਣ ਦੀ ਲੋੜ ਨਹੀਂ ਜੇ ਉਹ ਕਹਿੰਦਾ ਮੇਰੇ ਧਰਮ ਨੂੰ ਅਤੇ ਮੇਰੀ ਰਾਸਤਬਾਜ਼ੀ ਨੂੰ ਖੋਜੋ ਅਤੇ ਸਾਰੀਆਂ ਚੀਜ਼ਾਂ ਤੁਹਾਨੂੰ ਆਪੇ ਹੀ ਫਿਰ ਕੋਈ ਸਪੈਸ਼ਲ ਦੁਆ ਦੀ ਲੋੜ ਨਹੀਂ ਤੁਹਾਨੂੰ ਜੇ ਤੁਸੀਂ
ਧਾਰਮਿਕਤਾ ਦਾ ਪਵਿੱਤਰਤਾਈ ਦਾ ਸਦਾਕਤ ਦਾ ਸੱਚਾ ਜੀਵਨ ਪ੍ਰਭੂ ਦੇ ਲਈ ਜੀ ਰਹੇ ਹੋ। ਪ੍ਰਭੂ ਇਹਨਾਂ ਨੂੰ ਕਹਿੰਦਾ ਇਹਨਾਂ ਦੇ ਲਈ ਦੁਆ ਨਾ ਕਰੀ ਕਿਉਂਕਿ ਹੁਣ ਇਹ 490-70 ਵਰੇ ਦੀ ਕੀ ਕਾਹਦੇ 'ਚ ਜਾ ਰਹੇ ਜੇ ਗੁਲਾਮੀ 'ਚ, ਕਿਉਂਕਿ 490 ਸਾਲ ਦੇ ਵਿੱਚ ਹਰ 7ਵੇਂ ਸਾਲ ਜਿਹੜੀ ਸਬਤ ਆਉਂਦੀ ਸੀ, 70 ਸਬਤਾਂ ਦਾ ਇਹਨਾਂ ਨੇ ਸਨਮਾਨ ਨਹੀਂ ਕੀਤਾ, ਇਹਨਾਂ ਨੇ ਧਰਤੀ ਦੇ ਉੱਤੇ ਹਲ ਵਾਹਿਆ। ਹੁਣ ਮੈਂ ਇਹਨਾਂ ਨੂੰ ਦੂਜੇ ਦੇਸ਼ 'ਚ ਲੈ ਜਾਵਾਂਗਾ ਅਤੇ ਇਹਨਾਂ ਦੀ ਧਰਤੀ ਕੀ ਕਰੇਗੀ? 70 ਸਾਲ ਆਰਾਮ ਕਰੇਗੀ। ਤੁਹਾਨੂੰ ਪਤਾ ਬਾਈਬਲ 'ਚ ਕੀ ਲਿਖਿਆ? ਜਿਹੜੀ ਤਸਵੀਰ ਆਈ ਇੱਥੇ ਬਣਾਈ ਹੈ, ਇਹ 4 ਘੋੜੇ ਆ ਪ੍ਰਕਾਸ਼ ਦੀ ਪੋਥੀ 'ਚ, ਇਹ 4 ਘੋੜੇ ਬੜੀ ਛੇਤੀ ਆਉਣ ਵਾਲੇ ਜੇ। ਕੁਛ ਲੋਕ ਇਹ ਸਿਖਾ ਰਹੇ ਕਿ ਆ ਗਏ ਜੇ, ਪਰ ਇਹ ਆਏ ਨਹੀਂ, ਇਹ ਆਉਣ ਵਾਲੇ ਜੇ। ਇਹ 4 ਸਜਾਵਾਂ ਜੇ ਪਰਮੇਸ਼ਰ ਪਤਾ ਕੀ ਕਹਿੰਦਾ ਆਪਣੇ ਕਲਾਮ 'ਚ? ਤੁਸੀਂ ਵਚਨ ਪੜ੍ਹ ਲੈਣਾ, ਮੇਰੇ ਕੋਲ ਹੁਣ ਵੇਲਾ ਨਹੀਂ ਜੇ ਕਿ ਮੈਂ ਤੁਹਾਨੂੰ ਵਚਨ ਪੜ੍ਹਵਾਵਾਂ। ਜਿਰਮੀਆ ਨਬੀ ਦੀ ਕਿਤਾਬ 24 ਅਧਿਆਇ ਦਾ 10, ਜਿਰਮੀਆ ਨਬੀ ਦੀ ਕਿਤਾਬ 29 ਅਧਿਆਇ ਦਾ 17 ਲਿਖ ਲਓ ਇਹ ਵਚਨ। ਜਿਰਮੀਆ 24 ਦਾ 10, ਜਿਰਮੀਆ 29 ਦਾ 17, ਜਿਰਮੀਆ 21 ਦਾ 7, ਜਿਰਮੀਆ 27 ਦਾ 8, ਜਿਰਮੀਆ 29 ਦਾ 18 ਅਤੇ ਹਜ਼ੀਕੀਅਲ 14 ਦਾ 21 ਲਿਖ ਲਿਆ ਜੀ? ਮੁੜ ਕੇ ਲਿਖ ਲਓ, ਜਿਰਮੀਆ 21 ਦਾ 7, ਜਿਰਮੀਆ 27 ਦਾ 8, ਜਿਰਮੀਆ 29 ਦਾ 18 ਅਤੇ ਜਿਰਮੀਆ 29 ਦਾ 17 ਅਤੇ ਜਿਰਮੀਆ 24 ਦਾ 10 ਅਤੇ ਇਜ਼ੀਕੀਅਲ 14 ਦਾ 21। ਇਹ ਘਰ ਐਟਾਂ ਤੁਸੀਂ ਪੜ੍ਹਨੀਆਂ ਜੀ। ਇਹਦੇ 'ਚ 4 ਸਜਾਵਾਂ ਨੇ, ਕਿੰਨੀਆਂ? ਪ੍ਰਭੂ ਕਹਿੰਦਾ ਹੈ ਮੈਂ 4 ਸਜ਼ਾ ਤੁਹਾਡੇ 'ਤੇ ਘੱਲਾਂਗਾ। ਗੌਰ ਨਾਲ ਸੁਣੋ, ਪ੍ਰਭੂ ਕਹਿੰਦਾ ਹੈ ਮੈਂ ਤੁਹਾਡੇ ਵਿੱਚ ਤਲਵਾਰ ਘੱਲਾਂਗਾ ਜੇ ਤੁਸੀਂ ਮੇਰੀ ਆਗਿਆ, ਮੇਰੇ ਹੁਕਮਾਂ 'ਚ ਨਹੀਂ ਚੱਲੋਗੇ, ਮੇਰੀ ਵਿਧੀਆਂ ਮੇਰੇ ਰਾਹਾਂ 'ਤੇ ਨਹੀਂ ਚੱਲੋਗੇ, ਮੈਂ ਕੀ ਕਰਾਂਗਾ? ਤਲਵਾਰ ਘੱਲਾਂਗਾ। ਦੂਜੀ ਗੱਲ ਕਹਿੰਦਾ ਮੈਂ ਤੁਹਾਡੇ ਵਿੱਚ ਅਕਾਲ ਘੱਲਾਂਗਾ, ਅਕਾਲ ਘੱਲਾਂਗਾ। ਤੀਜੀ ਗੱਲ ਕਹਿੰਦਾ ਮੈਂ ਤੁਹਾਡੇ 'ਚ ਬਵਾ ਘੱਲਾਂਗਾ। ਬਵਾ, ਬਵਾ ਸਮਝਦੇ ਜੀ? ਪੈਸਟਲੈਂਸ ਕਹਿੰਦੇ ਅੰਗਰੇਜ਼ੀ 'ਚ, ਪਲੇਗ। ਇਸ ਵੇਲੇ ਧਰਤੀ 'ਤੇ ਕੀ ਚੱਲੀ ਹੈ? ਪਲੇਗ ਚੱਲ ਰਹੀ ਜਿਹਦੇ ਛਿੱਕੇ ਲਾਏ ਨੇ ਲੋਕਾਂ ਨੇ, ਹੈਂ। ਧਰਮੀ ਬੰਦੇ ਨੂੰ ਕੁਛ ਨਹੀਂ ਹੋਏਗਾ। ਹੁਣ ਪਰਖ ਹੋਈ ਜੇ ਇਸ ਵੇਲੇ ਕਿ ਕਿਹੜਾ ਯਹੋਵਾ ਦਾ ਤਾਲਬ ਹੈ ਅਤੇ ਕਿਹੜਾ ਯਹੋਵਾ ਦਾ ਤਾਲਬ ਨਹੀਂ ਹੈ। ਹਾਲੇਲੂਇਆ। ਕਿਸ ਵੇਲੇ ਪਰਖ ਹੋਈ? ਮਿਸਰ ਦੇ ਵਿੱਚ ਕਿਹੜੇ ਯਹੋਵਾ ਨੂੰ ਮੰਨਦੇ ਅਤੇ ਕਿਹੜੇ ਨਹੀਂ ਮੰਨਦੇ? ਜਿਸ ਵੇਲੇ ਲਹੂ ਬਾਹਰ ਲਾਇਆ ਗਿਆ ਅਤੇ ਮੌਤ ਦਾ ਦੂਤ ਉਸ ਘਰ ਵਿੱਚ ਨਹੀਂ ਜੇ ਵੜਿਆ। ਹਾਲੇਲੂਇਆ। ਜਦੋਂ ਪਲੇਗ ਆਉਂਦੀ ਹੈ ਉਦੋਂ ਪਛਾਣ ਹੁੰਦੀ ਜੇ ਲਹੂ ਕਿਹਨਾਂ 'ਤੇ ਲੱਗਾ ਜੇ। ਉੱਦਾਂ ਤਾਂ ਸਾਰੇ ਹਾਲੇਲੂਇਆ ਹਾਲੇਲੂਇਆ ਕਰੀ ਜਾਂਦੇ ਆ, ਫਿਰ ਪਲੇਗ ਜਦੋਂ ਫੜਕਾਉਂਦੀ ਹੈ ਫਿਰ ਕਹਿੰਦੇ ਪਾਠਕ ਜੀ ਦੁਆ ਕਰੋ। ਪ੍ਰਭੂ ਕਹਿੰਦਾ ਮੈਂ 4 ਚੀਜ਼ਾਂ ਘੱਲਾਂਗਾ ਜੇ ਤੁਸੀਂ ਮੇਰੇ ਪਿੱਛੇ ਨਹੀਂ ਚੱਲੋਗੇ, ਮੇਰੇ ਲਈ ਜੀਵਨ ਨਹੀਂ ਜੀਓਗੇ, ਪਵਿੱਤਰ ਜੀਵਨ ਨਹੀਂ ਗੁਜ਼ਾਰੋਗੇ, ਹਰਾਮਕਾਰੀ ਦਾ ਜੀਵਨ ਜੀਓਗੇ। ਪ੍ਰਭੂ ਕਹਿੰਦਾ ਮੈਂ ਤਲਵਾਰ ਘੱਲਾਂਗਾ। ਪਹਿਲੀ ਚੀਜ਼ ਕਿਹੜੀ ਘੱਲਾਂਗਾ? ਦੂਜੀ ਕਹਿੰਦਾ ਮੈਂ ਅਕਾਲ ਘੱਲਾਂਗਾ। ਤੀਜੀ ਪ੍ਰਭੂ ਕਹਿੰਦਾ ਹੈ ਮੈਂ ਪਲੇਗ ਘੱਲਾਂਗਾ, ਬਵਾ ਘੱਲਾਂਗਾ। ਚੌਥੀ ਕਹਿੰਦਾ ਮੈਂ ਜੰਤੂ ਘੱਲਾਂਗਾ, ਜਿਹਨੂੰ ਅੰਗਰੇਜ਼ੀ 'ਚ ਆਪਾਂ ਕਹਿੰਦੇ ਬੀਸਟ। ਬੀਸਟ ਦਾ ਮਤਲਬ ਸਮਝਦੇ ਜੇ? ਜੰਤੂ। ਪ੍ਰਕਾਸ਼ ਦੀ ਪੋਥੀ 13 ਦੇ ਆਏ, 14 ਦੇ ਆਏ ਪੜ੍ਹੋ, ਜੰਤੂ ਨਿਕਲ ਰਿਹਾ ਸਮੁੰਦਰ ਦੇ ਵਿੱਚੋਂ। ਉਹ ਜੰਤੂ ਕੌਣ ਹੈ? ਉਹ ਜੰਤੂ ਉਹ ਜਿਹੜਾ ਦੁਨੀਆ 'ਤੇ ਰਾਜ ਕਰਨ ਆ ਰਿਹਾ, ਉਹਦਾ ਨਾਂ ਹੈ ਬੀਸਟ। ਉਹਨੂੰ ਕਿਹਾ ਗਿਆ ਮਸੀਹ ਵਿਰੋਧੀ, ਐਂਟੀ ਕ੍ਰਾਈਸਟ। ਉਹ ਪੂਰੀ ਦੁਨੀਆ ਦਾ ਸਿਸਟਮ ਆਪਣੇ ਕਬਜ਼ੇ 'ਚ ਕਰ ਰਿਹਾ, ਪੂਰੀ ਦੁਨੀਆ ਦੀਆਂ ਸਰਕਾਰਾਂ, ਪੂਰੀ ਦੁਨੀਆ ਦੇ ਬੈਂਕ, ਪੂਰੀ ਦੁਨੀਆ ਦਾ ਪੈਸਾ, ਪੂਰੀ ਦੁਨੀਆ ਦਾ ਕਾਰੋਬਾਰ, ਪੂਰੀ ਦੁਨੀਆ ਦਾ ਪੜ੍ਹਾਈ ਦਾ ਸਿਸਟਮ, ਐਜੂਕੇਸ਼ਨ ਸਿਸਟਮ, ਪੂਰੀ ਦੁਨੀਆ ਦਾ ਜਰਨਲਿਜ਼ਮ, ਪੂਰੀ ਦੁਨੀਆ ਦੀ ਕਾਰੋਬਾਰ, ਖੇਤੀਬਾੜੀ, ਹਰ ਤਰ੍ਹਾਂ ਦੀ ਚੀਜ਼ ਕਿਹਦੇ ਹੱਥ 'ਚ ਚੱਲੀਏਗੀ? ਸ਼ੈਤਾਨ ਦੇ ਹੱਥ 'ਚ ਚੱਲੀਏਗੀ। ਉਹ ਆਪਣਾ ਲੋਕਾਂ ਦੇ ਉੱਤੇ ਕੀ ਲਾਏਗਾ? ਉਹ ਨਿਸ਼ਾਨ ਪਤਾ ਕੀ ਹੈ? ਖਰਾਗਮਾ, ਗ੍ਰੀਕ ਵਰਡ ਹੈ ਖਰਾਗਮਾ, ਜਿਹਦਾ ਮਤਲਬ ਹੈ ਉਹ ਨਿਸ਼ਾਨ ਇੱਥੇ ਲਾਏਗਾ ਜਾਂ ਇੱਥੇ ਲਾਏਗਾ, ਇੱਥੇ ਜਾਂ ਦੋ ਜਗ੍ਹਾ ਲਾਏਗਾ। ਅਗਰ ਪੜ੍ਹੋਗੇ ਨਾ ਵਿਵਸਥਾ ਵਿਵਰਨ 6 ਦੇ ਆਏ, ਯਹੋਵਾ ਪਰਮੇਸ਼ੁਰ ਇਸਰਾਇਲ ਨੂੰ ਕੀ ਕਹਿੰਦਾ ਹੈ? ਕਹਿੰਦਾ ਜਿੱਥੇ ਤੁਹਾਡੀਆਂ ਆਹ ਦੋਨੋਂ ਚੀਜ਼ਾਂ ਮਿਲਦੀਆਂ ਨਾ, ਆਹ ਪਰਵੱਟੇ ਜਿਹਨੂੰ ਕਹਿੰਦੇ ਨਾ, ਇਹ ਮਿਲਦੇ ਹੈ, ਇਸ ਜਗ੍ਹਾ ਮੇਰਾ ਕਲਾਮ ਰੱਖੀ। ਕੀ ਰੱਖੀ? ਜਿਹੜੇ ਯਹੂਦੀ ਲੋਕ ਹੈ ਨਾ, ਔਰਥੋਡੋਕਸ ਯਹੂਦੀ ਲੋਕ, ਉਹਨਾਂ ਨੂੰ ਦੇਖਿਓ ਇੱਥੇ ਵੀ ਡੱਬੀ ਲਟਕਾਈ ਹੁੰਦੀ ਉਹਨਾਂ ਨੇ, ਡੱਬੀ, ਉਹ ਡੱਬੀ 'ਚ ਕਲਾਮ ਦੀਆਂ ਆਇਤਾਂ ਲਿਖੀਆਂ ਹੁੰਦੀਆਂ, ਉਹਨੂੰ ਟਿਫਲੀਨ ਕਹਿੰਦੇ। ਉਹਨੂੰ ਟਿਫਲੀਨ ਉਹ ਸ਼ਬਦ ਹੈ ਜਿਹਦੇ 'ਚੋਂ ਟਿਫਿਨ ਸ਼ਬਦ ਨਿਕਲਿਆ ਜੀ। ਬੱਚੇ ਨੂੰ ਖਾਣਾ ਦਿੰਦੇ ਨਾ ਤੁਸੀਂ ਡੱਬੇ 'ਚ ਪਾ ਕੇ, ਉਹਨੂੰ ਟਿਫਿਨ ਕਹਿੰਦੇ ਆ, ਉਹ ਇੱਥੋਂ ਨਿਕਲਿਆ ਜਿਹੜਾ ਪ੍ਰਭੂ ਨੇ ਕਿਹਾ ਸੀ ਇੱਥੇ ਡੱਬਾ ਰੱਖੀ, ਕਲਾਮ ਦੀ ਰੋਟੀ ਹੋਈ ਉਹਦੇ ਵਿੱਚ, ਉਹ ਕਲਾਮ ਇੱਥੋਂ ਪੜ੍ਹ ਕੇ ਖੋਲ੍ਹ ਕੇ ਪੜ੍ਹਦੇ ਨੇ। ਅਗਰ ਇਸ ਤਰ੍ਹਾਂ ਜਾਂਦੇ ਕੋਈ ਮਾੜੀ ਚੀਜ਼ ਵੇਖ ਲੈਣ, ਕਿਸੇ ਤੀਵੀਂ ਦੇ ਉੱਤੇ ਮਾੜੀ ਦ੍ਰਿਸ਼ਟੀ ਦਾ ਖਿਆਲ ਆ ਜੇ, ਉਸੇ ਵੇਲੇ ਵਿੱਚੋਂ ਕੀ ਕੱਢਦੇ ਨੇ? ਕਲਾਮ ਕੱਢ ਕੇ ਪੜ੍ਹਦੇ ਨੇ। ਸੁਣ ਰਹੇ ਜੇ ਮੇਰੀ ਗੱਲ? ਇੱਥੇ ਵੀ ਕਲਾਮ ਬਣਦੇ ਨੇ, ਉਹਨੂੰ ਜ਼ਿੱਟ ਜ਼ਿੱਟ ਕਹਿੰਦੇ ਆ, ਇੱਥੇ ਵੀ ਕਲਾਮ ਰੱਖਦੇ ਆ। ਇਹ ਦੋ ਚੀਜ਼ਾਂ ਸ਼ੈਤਾਨ ਲੈਣੀਆਂ ਚਾਹੁੰਦਾ ਹੈ ਇੱਥੇ, ਕਿਉਂਕਿ ਇੱਥੇ ਵਿਗਿਆਨ ਕਹਿੰਦਾ ਸਾਡੀ ਨਾ ਫਰੰਟਲ ਲੋਬ ਹੁੰਦੀ ਹੈ ਇੱਥੇ, ਜਿੰਨੇ ਬੰਦਾ ਫੈਸਲੇ ਕਰਦਾ ਜ਼ਿੰਦਗੀ 'ਚ ਕਿੱਥੇ ਹੁੰਦੇ ਨੇ?
एक ख्याल जहा आंदा जी इत्थे हुणे तुहानूं ख्याल जहा आया ना एक तुसीं ओह जाणा जे पानी पीण लई दौड़े बिना गल्लों बाथरूम चले जाणा ख्याल बंदे को काम करांदा है जिहड़ा तुहानूं हुण ख्याल आया तुसीं ख्याल पूरा करन चले जाणा ये कित्थे उठते ने फ्रंटल लोब च पैदा हुंदे ने इत्थे ही जहोवा अपना निशान लाना चाहुंदा है शैतान निशान ला रहा है 14 च यहोवा निशान ला रहा है यहोवा कि ला रहा है 144,000 इसराइली जे बचाए जाने हैं जेडे धर्मी लोग हो गए उस वेले उत्थे अलफ ताब का निशान लगेगा यीशु मसीह की कहता है मैं अलफ ते ताब हाँ अलफा ते ओमेगा हाँ हालेलुया वो निशान लाएगा प्रभु यीशु मसीह प्रभु कहता तलवार भेजांगा जे तू बाज नहीं आया तलवार की है लड़ाई दुश्मन आएगा तुहानू गुलाम बना के बहुत सारे मसीह लोग असीरी च है उन्होंने जीवन बनिया पिया जी उन्होंने घर के शीश नहीं जे पैसे की उन्होंने औलाद बरकत नहीं पा रही पढ़ाई लिखाई से उपर नहीं जा रही उन्होंने हाथ के कामों के उत्ते आशीर्वाद नहीं है उन्होंने आत्मिक जीवन जिहड़ा संगल पाए शैतान ने क्यों क्योंकि तलवार भेजी गई जी तुहाडे खिलाफ दूजा जे अकाल दूजा की है अकाल ये चार घोड़े देखता जे कौन कौन वेखदा जी चार घोड़े यूहन्ना यूहन्ना प्रभु दा दास ये चार प्रकाश की पोथी पूरी की पूरी पुराना नेम जे कई झूठे पादरी कहते हैं ना जी पुराना नेम खत्म हो गया असी तो नवे नेम तो प्रचार करते हैं असी तो अनुग्रह दे विच रहने हैं पुराना खत्म वह मूर्ख लोग है उन्होंने परमेश्वर के कलाम का कुछ भी पता नहीं है प्रभु यीशु मसीह ने अपने प्रचार दे विच 79 बार पुराने नेम चो ऐतां लिखियां जी किन्नियां 79 बार पुराने नेम नूं कोट कीता यीशु मसीह ने प्रेरिता ने 200 तो वध वारी पुराने नेम चो ऐतां कोट कीती है जे नवे नेम दे विच प्रकाश की पोथी दे 21 अध्याय पुराने नेम दे विचों लिखे गए है 70% प्रकाश की पोथी इज़ीकियल नबी की किताब चो लई गई है हालेलुया हालेलुया ये इस तरह है जिस तरह दरखत की टहनियां घमंड करके कहन कि अहीं नहीं सानू नहीं कुछ लैना देना दरखत की जड़ां तो कह सकती है दरखत की शाखावां क्योंकि दरखत की शाखावां का कोई वजूद नहीं है वह जड़ां के बगैर तो वो तने के बगैर प्रभु कहता तलवार घल्लांगा फिर प्रभु कहता मैं अकाल घल्लांगा फिर प्रभु कहता मैं प्लेग घल्लांगा मरी ये प्लेग चल रही धरती पर इनू की किया जी उन्होंने इनू एपीडेमिक किया जी महामारी किया गया जी इनू ये ना कहो कि ये वुहान की लैब च बनाई गई चीन च चीन ने भेजी है क्योंकि चीन दुनिया दुनिया से कब्जा करना चाहता है मार्क्सिज्म सोशलिज्म दुनिया से कब्जा करना चाहते हैं इसलिए भेजी गई है या अमरीका तो चाइना की लड़ाई है ट्रेड वॉर है जिदे करके भेजी गई है मैं तुम्हें दसना चाहना है ये आई जे यहोवा की आग्ञा के नाल कि आग्ञा के नाल यहोवा की इनू जुत्तियां मारन की कोशिश की जे कई पादरियां ने पर जुत्ती बजी नहीं जी अमरीका च भी कई पादरियां ने कट्ठे होकर ना डिग्री की ये खिलाफ पर यह रुकी वजह नाल कई झूठे नबियों का पता लगा जे उन्होंने झूठी भविष्यवाणियां कीतियां जे ते उन्हां दी औकात पता लगी कि तुहाडे नाल यहोवा गल्लां नहीं जे करदा तुसीं अपने आप बोलदे जे हालेलुया ते फिर प्रभु की कहिंदा है जे तुसीं फिर भी बाज नहीं आए ते मैं जंतु घल्लांगा बीस्ट जिहड़ा तुहाडे उत्ते की करेगा इह चार घोड़े उही है जिहड़ा पहला सफेद है उहदे बाद आप दूसरे से गल करिए दूजा लाल घोड़ा वो उत्ते जो बैठा वो हाथ में की है कहता मैं तेरे की गलांगा तो मैं 11-12 आयत दित्तियां जी मैं होर दे सकता जी 36 आयत होर जे 48 के करीब टोटल आयत जी जिहड़ियां दसदियां है चार सजावां मैं घल्लांगा प्रभु कहता तलवार घल्लांगा लाल घोड़ा तलवार है उहदे बाद प्रभु कहता अकाल घल्लांगा अगला घोड़ा काला है काले घोड़े ते जिहड़ा बैठा है उहदे हाथ विच की है तकड़ी है ते की घोषणा की जा रही है कि एक दिनार दा जिहड़ा है वह एक बुशल मिलेगा कणक दा ते एक दिनार दे दो बुशल मिलणगे बाजरे दे उस टाइम कणक अमीर बंदियां दी रोटी हुंदी सी ते बाजरा गरीब बंदे दी रोटी हुंदी सी उह तकड़ी इहने हाथ च फड़ी है दस रहा कि धरती दे उत्ते अकाल आ रहा खाण पीण दीआं चीज़ां दी थोड़ आ रही है ये देखना ये आ रही जे थोड़े समय दे विच धरती दे उत्ते ते तीसरा घोड़ा किहड़ा है चौथा जिहड़ा इहदे हिसाब दे नाल चौथा घोड़ा जे नुक उहनूं पीले रंग पंजाबी च लिखिआ नुकरा घोड़ा
लेकिन असली भाषा च लिखा है, अंग्रेजी च लिखा पेल ग्रीन। पेल ग्रीन मतलब पीले, पीला ते हरा रंग, पीला ते हरा रंग दोनों का मिलाप हो, इस तरह का घोड़ा है। लेकिन असली भाषा च की लिखा ग्रीक च, असली भाषा च लिखा उसका नाम क्लोरोस। उस घोड़े का नाम की है क्लोरोस। क्लोरोस, क्लोरोस वो शब्द है जिथों अंग्रेजी का शब्द निकलता जे क्लोरोफॉर्म। क्लोरोफॉर्म होती ना बंदे नूं संघाओ ते बिंट च बंदा बेहोश हो जाता है। वह चौथा घोड़ा दस रहा धरती के उत्ते रसायणिक लड़ाई होएगी, कैमिकल वैपन वरते जाएंगे, न्यूक्लीयर हथियार वरते जाएंगे धरती के उत्ते। और जिहड़ा चौथा घोड़ा जी उहदा नाम जे क्लोरोस, जिहनूं लिखिया पंजाबी च लिखिया नुकरा, मैनूं नहीं पता नुकरे का की मतलब है, पर उहदे उत्ते जिहड़ा बैठा है उहदा नाम लिखिया जी, उहदा नाम की है मौत है उहदा नाम। मौत उहदा असली नाम की है लिखिया इच ग्रीक च, उहदा असली यूनानी भाषा च नाम है थैनाटोस। ये थैनाटोस कौन है? ये यूनानी लोगों का मौत का देवता है, जिदा साढ़े देश के एक देवता है, उन्होंने की कहते जे, की कहते जे उन्होंने कहते जे जमराज। वो सांड कट्टे जे उत्ते बह के आंदा गुरज लैके, काला जा देवता है। मैं बहुत सारे मसीह लोगों वेख्या जेडे प्रभु को प्यार करते हैं। अमेरिका से मैं किसी प्रेयर कर रहा है, बुजुर्ग लेडी सी, मैनू कहती मैं प्रभु को जा रही है। सुबह जिस तरह मेरी वो गल हुई कहती मैं प्रभु को जा रही है, तू अज मेरे नाल प्रार्थना करना। शाम के वेले मैं वो प्रार्थना कर रहा, उन्हें प्रभु भोज लिया, बुजुर्ग औरत सी, तो प्रार्थना करते करते इदा उन्हें मेरा हाथ पकड़िया, हाले लुया हाले लुया, मेरे लिए प्रेयर कर रही थी, मैं वो प्रेयर कर रहा है। प्रार्थना करते करते मैं चेहरे वाल देखिया इस तरह, आ जो गल सी, इन दो गलों के उत्ते दो बल्ब जगे, तुदिया रोशनी के बल्ब, इस तरह जगते देखे बल्ब ने। फिर मैं देखिया आवाज आई जिस तरह पानी वगदा ना बहुत तेजी के नाल, जिस तरह तुसीं डैम के कोल खड़े हो तो जोर दी पानी की आवाज करके आवाज आई। मैं महसूस किया दूत आए खुदा बंदे, वह मुस्कुराई के नाल ही चली गई। उन्हूं कौन लैन आया? यहोवा। मैं इहो जिहे बंदे की मौत भी वेखी जे जिन्हां नूं लैन लई। तुहानूं पता की लिखिया बाइबल च? बड़ी सोहनी गल लिखी जे लाजर ते अमीर इंसान की। बाइबल च लिखिया लाजर मरिया ते दूत उन्हूं चुक के लै गए, शाही सवारी आई दूत लाजर नूं चुक के लै गए। फिर लिखिया थोड़े समय बाद अमीर बंदा भी मर गया, ते लिखिया अमीर बंदा मरिया ते उन्हूं गया। लाजर के लिए लिखिया है वह मरिया ते उन्हूं कौन लै गए? दूत। जदों अमीर बंदा मरिया ते उन्हूं वह धरती से बड़िया मौजा माणदा सी, बग्गियां च जांदा होएगा है ना, अगे किन्ने घोड़े लगे होंगे होणगे, वधिया वधिया लीड़े पाँदा होएगा, महंगे महंगे खाने खाँदा होएगा, बहुत वड्डा महल सी उहदा, ते लाजर दे कोल कुछ भी। अजकल दे जिहड़े प्रचारी है ना, जिहड़े प्रोस्पैरिटी का प्रचार करते हैं, बरकत देगा ये देगा वो देगा, उन्हां दी सेवकाई च लाजर की तो कोई जगह ही नहीं होनी कि होएगी। उन्हां दी सेवकाई च जगह जी जिहड़े डायमंड पार्टनर बनन, गोल्डन पार्टनर बनन, जिहड़े 1.5 लाख देन, 2 लाख देन, 1.25 लाख देन, उन्हां लई अगे सोफा होएगा, मुलायम सोफा, ते उन्हां लई स्पैशल दुआ होएगी। इहो जी दुआ निकम्मी नहीं जे, जिहड़ी पैसे ना खरीद रहे जे, कर लो इत्थे धरती ते कर रहे जे तुसीं, उहदा फायदा कोई नहीं जे, ग्रांट तां उत्थों मिलनी जे। उत्ते यहोवा ने कहना जे मकारी दी दुआ जे, एक कारोबार ते बिजनेस दी दुआ, मैं इहो जी दुआवां नहीं सुणदा। हालेलुया। प्रभु यहोवा कहिंदा जी जे तुसीं बाज नहीं ना आए तिना सजावां तों, ते चौथी सजा कि आनी जे? जंतु। जंतु ने आना जे, ते उन्हें तुहाडे उत्ते राज राज करना। की मतलब इहदे कहण दा? मतलब इहदे कहण दा इक पढ़ लो वचन, 8 अध्याय चो पढ़ लो, जिर्मिया 8 चो, जिहड़ा मैं पहला तुहानूं दे रहा सी, जिर्मिया 8, जिर्मिया 8 दे तुसीं पढ़ो 20 वचन तो पढ़ो, जिर्मिया 8 दे 20 तो, जिर्मिया 8 ओदे 20 तो। फसल नंग गई अते गर्मी मुक गई पर असी बचाए ना गए। देखो की कह रहा जी, फसलां दा त्योहार जिहड़े यहूदी परब मनाए जांदे ने, उहनां दा ते फसलां दा आपस च इदां रिश्ता है। जिहड़े यहोवा दे परब सन उहनूं रोमन कैथोलिक चर्च ने कढ दित्ता 325 च जिहड़ी निसिन क्रीड आई, ते गुड फ्राइडे क्रिसमस ईस्टर नूं विच वाड़िया जी, जिहड़े इहदे विच नहीं, इहदे च नहीं जे। गुड फ्राइडे ईस्टर ते क्रिसमस रोमन कैथोलिक चर्च ने इहदे च वाड़े ने, जिहड़े गैर कौमां दे त्योहार ने, जिहड़े यहोवा दे त्योहार ने। उह लेवी व्यवस्था 23 अध्याय दे
पहले वचन तो पढ़ो, सत परब ने ओनू कढ दिता गया ते शतान दे परब विच। यह सचमुच जी यहोवा दे परब नहीं जी, जिन्हां नू तुसी बड़े चा ना मनांदे जी। हुण अगला महीना चढ़ना जी, देखियो कि सरगर्मियां हो जाणियां जी, पास्टरां दी चांदी होनी शुरू हो जाणी जी, हैं लोकां ने तारे टंगणे शुरू कर देणे जी, कैरल सिंगिंग शुरू हो जाणी है जी, बह ला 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 होनी जी बिल्कुल। जिद्दां ही 25 दिसंबर गई ते मुड़ के आने वाली जगह आ जाणा जी लोकां नूं। ये तो प्रभु के त्यौहार है भी नहीं, समझ रहे जी, लिखिया ही नहीं कलाम च। प्रभु के जिहड़े पर्व सन रोमन कैथलिक चर्च ने विच्चों कढ दित्ते 325 ईडी च। कॉन्सटेंटिन ने जिहड़ी निसियन क्रीड बनाई, वह राजा ने यहूदियों तो अपना छुड़ाने की कोशिश की। उन्हें कहा यहूदी लोग धरती की गंदगी ने, इन्हां दी किसी गल नूं असीं नहीं मनना। जिहड़ी जिहड़ी चीज़ की यह किताब किन्हां दी जे, किन्हां दी किताब जे, किन्हां दी जे, यह यहूदियों की किताब जे। यीशु मसीह जो पैदा होया तो की पूछा जाके हेरोदेस के महल च, पूर्व देश के मजूशिया ने, यहूदियों का राजा, जिहड़ा यहूदियों का राजा जम्मिया वो कित्थे है। ਜੀ ਦੀ ਸੇਵਕਾਈ ਦੇ 3.5 ਵਰੇ ਇੱਕੋ ਚੀਜ਼ ਦੇ ਉੱਤੇ ਬਹਿਸ ਹੁੰਦੀ ਸੀ, ਕੀ ਤੂੰ ਯਹੂਦੀਆਂ ਦਾ ਰਾਜਾ? ਜਦੋਂ ਯਿਸੂ ਮਸੀਹ ਮਰਿਆ ਉਹਦੀ ਸਲੀਬ ਦੇ ਉੱਤੇ ਕੀ ਲਿਖਿਆ ਸੀ? ਯਹੂਦੀਆਂ ਦਾ ਰਾਜਾ। ਤਿੰਨ ਭਾਸ਼ਾ ਸਨ ਉਸ ਵੇਲੇ ਮਸ਼ਹੂਰ, ਇੱਕ ਯੂਨਾਨੀ, ਇੱਕ ਲਾਤੀਨੀ ਤੇ ਇੱਕ ਇਬਰਾਨੀ, ਤਿੰਨੋਂ ਭਾਸ਼ਾ 'ਚ ਲਿਖਿਆ ਸੀ। ਤੁਸੀਂ ਦੇਖਦੇ ਹੋਣੇ ਨਾ ਕਈ ਚਰਚ 'ਚ ਜਾਓ, ਉੱਥੇ ਕ੍ਰੋਸ ਦੇ ਉੱਤੇ ਲਿਖਿਆ ਹੁੰਦਾ INRI, ਪੜ੍ਹਿਆ ਹੋਣਾ ਤੁਸੀਂ ਕਈਆਂ ਨੇ IN। ਇੱਕ ਭਾਈ ਦਿੱਲੀ 'ਚ ਸਿੱਖਾਂ 'ਚ ਪ੍ਰਭੂ 'ਚ ਆਇਆ, ਮੈਨੂੰ ਕਹਿੰਦਾ ਬ੍ਰਦਰ ਮੈਂ ਪ੍ਰਭੂ ਬਾਰੇ ਤਾਂ ਬਹੁਤ ਕੁਛ ਜਾਣ ਲਿਆ, ਹਾਲੇਲੂਇਆ, ਕਹਿੰਦਾ ਇੱਕ ਚੀਜ਼ ਨਹੀਂ ਸਮਝ ਆਈ, ਇਹ ਇਨਰੀ ਕੀ ਚੀਜ਼ ਹੁੰਦੀ? ਉਹ ਲੈਟਿਨ ਭਾਸ਼ਾ 'ਚ ਲਿਖਿਆ INRI, ਉਹਦਾ ਮਤਲਬ ਹੁੰਦਾ ਈਸੇਸ ਨੈਜ਼ਰਨ ਰੈਕਸ ਯੂਡੀਮੀਆ, ਯਿਸੂ ਨਾਸਰੀ ਯਹੂਦੀਆਂ ਦਾ ਰਾਜਾ, ਯਹੂਦੀਆਂ ਦਾ ਰਾਜਾ ਹੈ, ਹਾਲੇਲੂਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇੱਥੇ ਆ ਜਿਹੜੇ ਇੱਥੇ ਲਿਖਿਆ ਦਾ ਹਾਰਵੈਸਟ ਇਜ਼ ਪਾਸ, ਦਾ ਸਮਰ ਇਜ਼ ਐਂਡਡ, ਗਰਮੀ ਵੀ ਚਲੀ ਗਈ, ਗਰਮੀ ਦੀ ਕੱਟਣੀ ਜਿਹੜੀ ਕੱਟੀ ਜਾਂਦੀ ਉਹਦੀ ਗੱਲ ਕਰ ਰਿਹਾ ਜੀ। ਫਸਲਾਂ ਵੱਢੀਆਂ ਗਈਆਂ, ਗਰਮੀ ਚਲੀ ਗਈ, ਪਰ ਅਸੀਂ ਬਚਾਏ। ਜਰਮੀਆਂ ਦੱਸ ਰਿਹਾ ਜੇ ਕਲੀਸੀਆ ਉੱਠ ਗਈ ਜੇ ਤੇ ਅਸੀਂ ਉਠਾਏ, ਬਹੁਤ ਵੱਡੀ ਕਲੀਸੀਆ ਦਾ ਹਿੱਸਾ ਧਰਤੀ 'ਤੇ ਰਹਿ ਜਾਣਾ ਜੀ। ਸੁਣ ਰਹੇ ਜੀ ਮੇਰੀ ਗੱਲ? ਪ੍ਰਭੂ ਯਿਸੂ ਨੇ 4 ਵਾਰ ਗੱਲ ਕੀਤੀ ਜੇ, ਚਾਰੋਂ ਵਾਰ ਯਿਸੂ ਮਸੀਹ ਨੇ 50% ਕਿਹਾ ਜੇ। ਸੁਣ ਲਓ ਗੌਰ ਨਾਲ, ਯਿਸੂ ਨੇ ਕਿਹਾ 2 ਤੀਵੀਆਂ ਕੀ ਕਰਦੀਆਂ ਹੋਣਗੀਆਂ, ਕਿੰਨੀਆਂ ਜਾਣਗੀਆਂ? ਇੱਕ। ਯਿਸੂ ਨੇ ਕਿਹਾ 2 ਖੱਤੇ ਦੇ ਵਿੱਚ ਕੰਮ ਕਰਨਾ, ਕਿੰਨੇ ਜਿਹੜੇ ਕੰਮ ਕਰਦੇ ਹੋਣਗੇ? 2 ਉਹ ਹੋ ਸਕਦਾ ਦੋਨੇ ਮਜ਼ਦੂਰ ਹੋਣ ਜਾਂ ਦੋਨੇ ਘਰ ਦੇ ਬੰਦੇ ਹੋਣ, ਪਰ ਉਹਨਾਂ 'ਚੋਂ ਕਿੰਨੇ ਜਾਣਗੇ? ਇੱਕ ਜਾਏਗਾ। ਫਿਰ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਮੰਜੇ 'ਤੇ ਕਿੰਨੇ ਸੁੱਤੇ ਹੋਣਗੇ? 2 ਅਰਥਾਤ 3 ਆਦਮੀ 'ਚ ਕੌਣ ਜਾ ਰਿਹਾ ਜੀ? 1 ਹੀ ਜਾ ਰਿਹਾ ਜੀ। ਬੰਦਾ ਤਾਂ ਕਦੇ ਬੰਦਗੀ 'ਚ ਆਇਆ ਹੀ ਨਹੀਂ। ਤੁਹਾਨੂੰ ਪਤਾ ਜੀ 80% ਭੈਣਾਂ ਹੁੰਦੀਆਂ ਜੀ ਬੰਦਗੀ 'ਚ, ਭਰਾ ਬੰਦਗੀ 'ਚ ਨਹੀਂ ਹੁੰਦੇ। 99% ਬਦਰੂਆਂ ਵੀ ਭੈਣਾਂ ਨੂੰ ਚਿੰਬੜਦੀਆਂ ਜੇ, ਮੈਂ ਬੜਾ ਹੈਰਾਨ ਹੁੰਦਾ। ਭਾਈ ਕੋਈ ਖੇਡਦਾ ਨਹੀਂ ਜੇ, ਮੈਂ ਦੇਖਿਆ ਹੈ, ਦਰੀਆਂ ਦੁਰੀਆਂ ਇਕੱਠੀਆਂ ਕਰਦਾ, ਤੰਬੂ ਟੈਂਟ ਉਜਾੜਦਾ, ਇੱਧਰ ਉੱਧਰ ਕੋਈ ਨਹੀਂ ਜੇ ਵੇਖਿਆ, ਭੈਣਾਂ ਹੀ ਖੇਡਦੀਆਂ ਹੁੰਦੀਆਂ ਜੀ। ਅਤੇ ਭੈਣਾਂ ਹੀ 80-90% ਬੰਦਗੀ 'ਚ ਹੁੰਦੀਆਂ ਜੇ, ਹੈਂ। ਇਹ ਬਹੁਤ ਜ਼ਿਆਦਾ ਮਤਲਬ ਪੱਖਪਾਤ ਕਰਦੀਆਂ ਬਦਰੂਆਂ, ਹੈ ਨਾ, ਮਾੜੀ ਗੱਲ ਹੈ। ਇੱਥੇ ਜਰਮੀਆਂ ਕਹਿ ਰਿਹਾ ਹੈ ਕਿ ਕਲੀਸੀਆ ਉਠਾ ਲਈ ਗਈ ਤੇ ਅਸੀਂ ਉਠਾਏ ਨਹੀਂ ਗਏ। ਅੱਗੇ ਲਿਖਿਆ ਹੈ 21 ਵਚਨ ਪੜ੍ਹੋ ਦਾ, 21 ਮੇਰੀ ਪ੍ਰਜਾ ਦੀ ਧੀ ਦੇ ਫਾਟਕਾਂ ਦੇ ਕਾਰਨ ਮੈਂ ਫੱਟਰ ਹਾਂ, ਮੈਂ ਉਦਾਸ ਹਾਂ, ਘਬਰਾਹਟ ਨੇ ਮੈਨੂੰ ਆ ਫੜਿਆ ਹੈ। ਕੀ ਗਲਿਆਦ ਵਿੱਚ ਬਲਨਾਸ ਅਤੇ ਗਰੋਣ ਹੈ? ਨਹੀਂ। ਕੀ ਉੱਥੇ ਕੋਈ ਤਬਾਹੀ ਨਹੀਂ? ਫਿਰ ਕਿਉਂ ਮੇਰੀ ਪ੍ਰਜਾ ਗਿਲਾਦ ਦੇ ਵਿੱਚ ਖਾਸ ਤਰ੍ਹਾਂ ਦੀ ਜੜੀ ਬੂਟੀਆਂ ਹੁੰਦੀਆਂ ਸਨ। ਗਿਲਾਦ ਕੌਣ ਹੈ? ਯਕੂਬ ਦਾ ਇੱਕ ਮੁੰਡਾ ਹੈ, ਸਮੁੰਦਰ ਦੇ ਕੰਢੇ ਨੂੰ ਜਗ੍ਹਾ ਮਿਲੀ ਹੈ। ਇਹਦੀ ਧਰਤੀ ਦੇ ਵਿੱਚ ਕੁਛ ਇਹੋ ਜਿਹੀ ਜੜੀ ਬੂਟੀਆਂ ਹੁੰਦੀਆਂ ਸਨ ਜਿਹਦੇ ਤੋਂ ਇੱਕ ਮਰਮ ਤਿਆਰ ਕੀਤੀ ਜਾਂਦੀ ਸੀ। ਤੇ ਇਹ ਕਿਹਾ ਜਾਂਦਾ ਸੀ ਅਗਰ ਕਿਸੇ ਇਨਸਾਨ ਦਾ ਦਿਲ ਟੁੱਟ ਜੇ, ਟੁੱਟੇ ਦਿਲ ਦੀ ਕੋਈ ਦਵਾ ਨਹੀਂ ਹੈ, ਗਿਲਾਦ ਦੀ ਮਰਮ ਟੁੱਟੇ ਦਿਲ ਨੂੰ ਵੀ ਕੀ ਕਰਦੀ ਸੀ? ਜੋੜ ਦਿੰਦੀ ਸੀ। ਹਰ ਮਰਜ਼ ਦੀ ਦਵਾ ਸੀ, ਜਿਸ ਤਰ੍ਹਾਂ ਸੰਜੀਵਨੀ ਬੂਟੀ ਦਾ ਜ਼ਿਕਰ ਹੈ ਨਾ ਸਾਡੇ ਦੇਸ਼ 'ਚ, ਇਸ ਤਰ੍ਹਾਂ ਗਿਲਾਦ ਦੀ ਮਰਮ ਸੀ। ਤੇ ਗਿਲਾਦ ਦੀ ਮਰਮ ਕਿਹਨੂੰ ਦਿਖਾਉਂਦੀ ਏ? ਪ੍ਰਭੂ ਯਿਸੂ ਮਸੀਹ ਨੂੰ। ਕੌਣ ਹੈ ਗਿਲਾਦ ਦੀ ਮਰਮ? ਯਿਸੂ ਮਸੀਹ, ਹਾਲੇਲੂਇਆ। ਕੀ ਲਿਖਿਆ? ਗਿਲਾਦ ਦੇ ਵਿੱਚ ਮਰਮ ਨਹੀਂ ਹੈ। ਇਸ ਦੇਅਰ ਨੋ ਫਿਜ਼ੀਸ਼ੀਅਨ ਦੇਅਰ,
कि उत्थे कोई डॉक्टर नहीं है चंगा करने वाला वैद नहीं है कौन है गिलाद दी मरम यीशु मसीह दा लहू गिलाद दी मरम है ते कौन है चंगा करने वाला वैद असीं गाने ना गीत आ गया नहीं यीशु वैद रोगियां दा ओ गलील दा वैद है जिहदा नां कौन है प्रभु यीशु मसीह है ते अगे की लिखिया है वाय देन इज द हेल्थ ऑफ माई डॉटर ऑफ माई पीपल नॉट रिकवर्ड कहिंदा जे गिलाद च मरम भी है ते जे चंगा करने वाला वैद भी है ते मेरी जिहड़ी धी है इजराइल दी धी ओ रोगण क्यों है जिर्मिया कह रहा क्यों रोगण है जिर्मिया दस रहा जी जिहड़ी यरूशलम दी धी है जिहड़ी यरूशलम दी बेटी है जिहड़ी यहोवा दी लाड़ी है उहदे लहू पै रहा जे बारह वरिया तो उहदे लहू वग रहा जे ते कोई चरवाहा कोई गडरिया उहदे लहू दा इलाज नहीं जे कर रहा दुल्हन जिहड़ी है यीशु मसीह दी उहदे शरीर चो लहू रिस रिस के निकल गया है उहदा सुहापण उहदा हुसन ते उहदी जवानी बह गई जी उहदे शरीर दे विचों इस वेले कलीसिया दा इह हाल जे समझ ले जे क्यों इह हाल जे क्योंकि झूठे नबी झूठे प्रचारी झूठे पापा डैडी झूठे कलाम देण वाले आ सच्चा कलाम नहीं दे रहे लोगों नूं इह कलाम नूं नहीं पेश कर रहे कुछ होर ही इहदे विचों कढ कढ के पेश कर रहे जे इहदे विचों तुसीं अपनी बर्बादी दे लई कलाम कढ सकदे जी जे तुसीं चाहो ਇਹਦੇ ਵਿੱਚੋਂ ਲੋਕਾਂ ਨੇ ਕਈ ਤਰ੍ਹਾਂ ਦੀ ਤਲੀਮਾਂ ਕੱਢੀਆਂ ਜੀ 3000 ਤੋਂ ਵੱਧ ਤਲੀਮਾਂ ਜੇ ਅਲੱਗ ਅਲੱਗ ਤਰ੍ਹਾਂ ਦੀਆਂ ਇਹਦੇ ਵਿੱਚੋਂ ਕੱਢੀਆਂ ਜੀ ਹਾਲੇਲੂਇਆ ਸੱਚਾ ਪਰਮੇਸ਼ਰ ਦਾ ਪੈਗਾਮ ਦੇਣ ਵਾਲੇ ਨਹੀਂ ਪ੍ਰਭੂ ਜਿਰਮੀਆਂ ਨੂੰ ਕਹਿੰਦਾ ਜਾ ਹੈਕਲ ਦੇ ਮੂਹਰੇ ਖੜਾ ਹੋ ਜਾ ਇਹ ਲੋਕਾਂ ਨੂੰ ਇਸ ਗੱਲ ਦਾ ਹੀ ਬੜਾ ਗਰੂਰ ਹੈ ਕਿ ਸਾਡੀ ਹੈਕਲ ਹੈ ਸਾਡੀ ਹੈਕਲ ਹੈ ਸਾਡੀ ਹੈਕਲ ਹੈ ਤੇ ਮੇਰੇ ਸੱਚੇ ਕਲਾਮ ਦਾ ਕੀ ਕਰ ਪ੍ਰਚਾਰ ਕਰ ਮਨਾਦੀ ਕਰ ਪਰ ਉਹ ਕੀ ਕਰਦੇ ਜੇ ਉਹ ਜਰਮੀਆਂ ਨੂੰ ਸੁਣਨਾ ਨਹੀਂ ਚਾਹੁੰਦੇ 38 ਅਧਿਆਇ ਚ ਲਿਖਿਆ ਜਰਮੀਆਂ ਨੂੰ ਸੁੱਟ ਦਿੰਦੇ ਜੇ ਗੰਦੇ ਖੂਹ ਦੇ ਵਿੱਚ ਤੇ ਜਰਮੀਆਂ ਜੇਲ੍ਹ ਦੇ ਵਿੱਚ ਰਹਿੰਦਾ ਜੇ ਰਾਜਾ ਦੀ ਜੇਲ੍ਹ ਦੇ ਵਿੱਚ ਤੇ ਜਰਮੀਆਂ ਨੇ ਜਿਹੜਾ ਕਲਾਮ ਲਿਖਿਆ ਰਾਜਾ ਨੂੰ ਭੇਜਦਾ ਜੇ ਰਾਜਾ ਅੱਗ ਦੇ ਵਿੱਚ ਸੁੱਟ ਦਿੰਦਾ ਸੱਚੇ ਨਬੀਆਂ ਦੀ ਕੋਈ ਗੱਲ ਸੁਣਦਾ ਤੇ ਝੂਠਿਆਂ ਦੇ ਮਗਰ ਕਿੱਦਾਂ ਜਿਹਨੇ ਬਰਕਤ ਦੇਣੇ ਜਾ ਰਿਹਾ ਹੈ ਹੁਣੇ ਮੈਂ ਸ਼ੁਰੂ ਕਰਦਾ ਨਾ ਕਾਰੋਬਾਰ ਭਵਿੱਖਬਾਣੀਆਂ ਦੇ ਦੇਖਿਓ ਤੁਹਾਡੇ 'ਚ ਕਿੱਦਾਂ ਇਕਦਮ ਨੂਰ ਆ ਜਾਣਾ ਜੀ ਤੁਹਾਡੇ 'ਚ ਉਹ ਝੂਠੀਆਂ ਬਰਕਤਾਂ ਜੇ ਉਹਦੇ ਨਾਲ ਕੁਛ ਵੀ ਹੋਣਾ ਨਹੀਂ ਉਹਨਾਂ ਨੇ ਤੁਹਾਨੂੰ ਬੰਨਣਾ ਜੇ ਜਨਾਹਕਾਰੀ ਦੀ ਗੰਦੀ ਰੂਹ ਦੇ ਨਾਲ ਮੂਰਤੀ ਪੂਜਾ ਜਾਦੂ ਟੂਣੇ ਦੀ ਗੰਦੀ ਰੂਹ ਦੇ ਨਾਲ ਹਾਲੇਲੂਇਆ ਇਹ ਚ ਕਲਾਮ ਚਾਹੀਦਾ ਜਿਹੜਾ ਜਰਮੀਆਂ ਦੇ ਕੋਲ ਆਇਆ ਜੇ ਸੱਚਾ ਕਲਾਮ ਆਓ ਅਸੀਂ ਆਪਣੀ ਅੱਖਾਂ ਬੰਦ ਕਰੀਏ ਹਾਲੇਲੂਇਆ ਹਾਲੇਲੂਇਆ ਆਓ ਅਸੀਂ ਆਪਣੇ ਪੈਰਾਂ ਤੇ ਖੜੇ ਹੋਈਏ ਸਰ धन्यवाद।